टॉपिक है क्या तोड़ को नेक्स्ट जरा थ्योरम ऑफ पैरेलल एंड परपेंडिकुलर एक्सिस पुत्र बेसिकली जेडे तोड़े हुन नवा सिलेबस आ उधर चे डिलीटेड अ टॉपिक ठीक है पर ये टॉपिक दी रिक्वायरमेंट हैगी है डिलीट बेशक कर देता इधर पेपर चे प्रूफ नहीं आना ठीक है ये थ्योरम दे स्टेटमेंट और प्रूफ दोनों ने अपने नु जो चाहिदा वो एडिया एप्लीकेशंस आ किसी किसे मतलब मूवमेंट दे उत्ते किसे बॉडी दा मूवमेंट ऑफ इनर्शिया कैलकुलेट करना होवे किसे एक नवे एक्सिस दे अबाउट कढ़ना होवे ते ओरिजिनल एक्सिस दे अबाउट मूवमेंट ऑफ इनर्शिया पता होवे नवा एक्सिस ओरिजिनल एक्सिस दे पैरेलल या परपेंडिकुलर होवे ते फिर असी उस मूवमेंट ते थ्योरम ऑफ पैरेलल एक्सिस या थ्योरम ऑफ परपेंडिकुलर एक्सिस लगा के नवे एक्सिस दे अबाउट मूवमेंट ऑफ इनर्शिया कैलकुलेट करते हैं उदे वास्ते मैनू एडियां दोनों दियां स्टेटमेंट ते इहदा मैथमेटिकल फॉर्म चाहिदी है पर इहदी मैथमेटिकल प्रूफ जेड़ा वा है ना वो नहीं आपां करांगे क्योंकि सिलेबस दे विच टॉपिक नहीं है प्रूफ इहदा जेड़ा ऑलरेडी पहलों तो भी डिलीटेड हैगा वा ठीक है बट स्टेटमेंट जरूर आपां नूं चाहीदियां हुण नवीआं नवे सिलेबस च स्टेटमेंट इहदी डिलीट करती उन्होंने पर इह करनी पैणी है ठीक है इन्नी गल क्लियर आ मूवमेंट ऑफ इनर्शिया ऑफ द सेम बॉडी अबाउट द ओरिजिनल एक्सिस एंड कहना जी प्रोडक्ट ऑफ द होल मास ऑफ द बॉडी इनटू स्क्वायर ऑफ परपेंडिकुलर डिस्टेंस बिटवीन द टू एक्सिस मैं जो बोलिया मेरे दिमाग में एक मैथमेटिकल फार्मूला चलिया वा ठीक है जेड़े दा स्टेटमेंट दा हैगा मैं ओदे अकॉर्डिंगली सारी स्टेटमेंट लेती हूं इहदा मतलब ए होया कि जे मैनू स्टेटमेंट चाहिदी आ ते मैंने उधर बेसिक क्लियर चाहिए था कि भी इस थ्योरम से सी कर देगी ते बेटा अपन डिफाइन है करने लगे कि अपने को कोई भी एक रिजिड बॉडी के बना किसी भी शेप दे अंदर इस रिजिड बॉडी दे ऐसा जो सेंटर जो इस रिजिड बॉडी दे सेंटर जो इधर एक एक्सिस ऑफ रोटेशन पास होता है और इस रिजिड बॉडी ने ऐसा जो जो अपने ओरिजिनल एक्सिस दे अबाउट रोटेट करना ओरिजिनल एक्सिस ना अपन नाम कुछ दे के रख दिए ए भी मेरा ओरिजिनल एक्सिस था ठीक है एंड यू वांट टू कैलकुलेट द मूवमेंट ऑफ इनर्शिया ऑफ दिस बॉडी अबाउट ए न्यू एक्सिस एंड न्यू एक्सिस शुड बी पैरेलल टू द ओरिजिनल एक्सिस ठीक है मान लो आ एक नया एक्सिस ले लिया ठीक है जेड़ा एज सच ओरिजिनल एक्सिस दे पैरेलल है ठीक है और एज सच ए जो तो कुछ डिस्टेंस दे ऊपर लाई करदा डिस्टेंस बिटवीन द टू एक्सिस उन आप एच रख लिया ठीक है डिस्टेंस आप एज सच एच रख लिया तो कहना जी पूरी दी पूरी बॉडी दा जिहड़ा मास होएगा ओदा इस नवे एक्सिस दे अबाउट जे मैं मूवमेंट ऑफ इनर्शिया लिखना पूरी दी पूरी बॉडी दा जिहड़ा मास होएगा जे मैं ओदा मूवमेंट ऑफ इनर्शिया अबाउट द न्यू एक्सिस लिखना तो देन वी मस्ट नो व्हाट्स द मूवमेंट ऑफ इनर्शिया ऑफ दिस बॉडी अबाउट द ओरिजिनल एक्सिस प्लस कहना जी होल मास ऑफ द बॉडी इनटू स्क्वायर ऑफ परपेंडिकुलर डिस्टेंस बिटवीन द टू एक्सिस क्योंकि मूवमेंट ऑफ इनर्शिया का जनरल फार्मूला बोलेगा कोई की सेगा एम आर स्क्वायर यानी मास इनटू स्क्वायर ऑफ द परपेंडिकुलर डिस्टेंस है ना फ्रॉम द गिवन एक्सिस ऑफ रोटेशन हुण इहदा मतलब जदों एम नो आर स्क्वायर नाल मल्टीप्लाई करदे हो मूवमेंट ऑफ इनर्शिया बनदा बेटा ਇਸੇ ਪ੍ਰੋਪਰਟੀ ਦੇ ਬਿਹਾਫ ਤੇ ਫਿਰ ਆਪਾਂ ਇਸ ਸਟੇਟਮੈਂਟ ਆਫ ਪੈਰਲਲ ਐਕਸਿਸ ਦੇ ਅਕੋਰਡਿੰਗਲੀ ਚਲੀਏ ਤੇ ਆਪਾਂ ਡਿਫਾਈਨ ਇਹ ਕਰਦੇ ਹਾਂ ਇਫ ਯੂ ਵਾਂਟ ਟੂ ਰਾਈਜ਼ ਦਾ ਮੂਵਮੈਂਟ ਆਫ ਇਨਰਸ਼ੀਆ ਅਬਾਊਟ ਦਾ ਸੀਡੀ ਐਕਸਿਸ ਮੀਨ ਅਬਾਊਟ ਦਾ ਨਿਊ ਐਕਸਿਸ ਇਟ ਇਜ਼ ਆਲਵੇਜ਼ ਇਕੁਅਲ ਟੂ ਮੂਵਮੈਂਟ ਆਫ ਇਨਰਸ਼ੀਆ ਆਫ ਦਾ ਸੇਮ ਰਿਜਿਡ ਬਾਡੀ ਅਬਾਊਟ ਦਾ ਓਰਿਜਿਨਲ ਐਕਸਿਸ ਪਲੱਸ ਹੋਲ ਮਾਸ ਆਫ ਦਾ ਬਾਡੀ ਪੂਰੀ ਬਾਡੀ ਦਾ ਮਾਸ ਅਸੀਂ ਮੰਨ ਲਿਆ ਮੇਰੇ ਕੋਲ ਐਮ ਹੈਗਾ into square of perpendicular distance between the two axes of a rotation jehde dono axes of a rotation a ina vichla mere kol jehda distance hoega square of distance when multiplied with mass te aa vi term moment of inertia de barabar aaju yes sir
ਇਹਦਾ ਮਤਲਬ ਜਿਹੜਾ ਆ ਮੂਵਮੈਂਟ ਆਫ ਇਨਰਸ਼ੀਆ ਆਏਗਾ ਜੇ ਇਹਨੂੰ ਮੈਂ ਓਰੀਜਨਲ ਐਕਸਿਸ ਦੇ ਅਬਾਊਟ ਜਿੰਨਾ ਮੂਵਮੈਂਟ ਆਫ ਇਨਰਸ਼ੀਆ ਵਾ ਉਹਨਾਂ ਪਲੱਸ ਕਰਕੇ ਚੱਲਾਂ ਤਾਂ ਕਹਿੰਦਾ ਜੀ ਇੰਨਾ ਟੋਟਲ ਮੂਵਮੈਂਟ ਆਫ ਇਨਰਸ਼ੀਆ ਕਿਸੇ ਨਵੇਂ ਐਕਸਿਸ ਦੇ ਅਬਾਊਟ ਹੋਏਗਾ ਨਵਾਂ ਐਕਸਿਸ ਜਿਹੜਾ ਵਾ ਇਟ ਸ਼ੁੱਡ ਬੀ ਪ੍ਰੋਵਾਈਡਡ ਇਟ ਸ਼ੁੱਡ ਬੀ ਕਹਿੰਦਾ ਜੀ ਪੈਰਲਲ ਟੂ ਦਾ ਠੀਕ ਹੈ ਗੁਰਲੀਨ ਜੀ ਕਰ ਦੇਣਾ ਬੇਟਾ ਆਪਾਂ ਇਹ ਕਹਿ ਬੋਤੇ ਕਿ ਵੀ ਜੇਕਰ ਐਸ ਸੱਚ ਤੁਸੀਂ ਕਿਸੇ ਬਾਡੀ ਦਾ ਮੂਵਮੈਂਟ ਆਫ ਇਨਰਸ਼ੀਆ ਕੈਲਕੂਲੇਟ ਕਰਨਾ ਔਰ ਜਿਹੜੇ ਐਕਸਿਸ ਦੇ ਅਬਾਊਟ ਕੈਲਕੂਲੇਟ ਕਰਨਾ ਉਹ ਆਪਣੇ ਕੋਲ ਇੱਕ ਓਰੀਜਨਲ ਐਕਸਿਸ ਆਫ ਰੋਟੇਸ਼ਨ ਦੇ ਪੈਰਲਲ ਹੋਵੇ ਤੇ ਫਿਰ ਜਦੋਂ ਨਵੇਂ ਐਕਸਿਸ ਦੇ ਅਬਾਊਟ ਮੈਂ ਮੂਵਮੈਂਟ ਆਫ ਇਨਰਸ਼ੀਆ ਕੱਢਣਾ ਵਾ ਉਹ ਕਹਿੰਦਾ ਕਾਹਦੇ ਬਰਾਬਰ ਹੋਏਗਾ ਕਹਿੰਦਾ ਜੀ ਜਿੰਨਾ ਸੇਮ ਬਾਡੀ ਦਾ ਮੂਵਮੈਂਟ ਆਫ ਇਨਰਸ਼ੀਆ ਅਬਾਊਟ ਦਾ ਓਰੀਜਨਲ ਐਕਸਿਸ ਹੋਏਗਾ ਪਲੱਸ ਪੂਰੀ ਬਾਡੀ ਮੇਰੀ ਦਾ ਮਾਸ ਕਿੰਨਾ ਠੀਕ ਹੈ ਤੇ ਆਹ ਦੋਨਾਂ ਐਕਸਿਸ ਜਿਹੜੇ ਕਿ ਪੈਰਲਲ ਨੇ ਇਹਨਾਂ ਦੇ ਵਿਚਲਾ ਪਰਪੈਂਡੀਕੁਲਰ ਡਿਸਟੈਂਸ ਕਿੰਨਾ ਸੋ ਜਦੋਂ ਮੈਂ ਐਸ ਐਚ ਸਕੇਅਰ ਆਫ ਪਰਪੈਂਡੀਕੁਲਰ ਡਿਸਟੈਂਸ ਨੂੰ ਠੀਕ ਹੈ ਸਕੇਅਰ ਆਫ ਪਰਪੈਂਡੀਕੁਲਰ ਡਿਸਟੈਂਸ ਬਿਟਵੀਨ ਦ ਟੂ ਐਕਸਿਸ ਆਫ ਰੋਟੇਸ਼ਨ ਨੂੰ ਪੂਰੀ ਬਾਡੀ ਦੇ ਮਾਸ ਨਾਲ ਮਲਟੀਪਲਾਈ ਕਰਾਂਗਾ ਤੇ ਦੈਨ ਵੀ ਗੈਟ ਕਹਿੰਦਾ ਜੀ ਸਮ ਮੂਵਮੈਂਟ ਆਫ ਇਨਰਸ਼ੀਆ ਵੈਨ ਦਿਸ ਮੂਵਮੈਂਟ ਆਫ ਇਨਰਸ਼ੀਆ ਇਜ਼ ਟੂ ਬੀ ਐਡਿਡ ਇਨ ਦ ਓਰੀਜਨਲ ਮੂਵਮੈਂਟ ਆਫ ਇਨਰਸ਼ੀਆ ਯਾਨੀ ਇਸ ਬਾਡੀ ਦਾ ਆਪਣੇ ਓਰੀਜਨਲ ਐਕਸਿਸ ਦੇ ਅਬਾਊਟ ਜਿੰਨਾ ਪਹਿਲਾਂ ਤੋਂ ਮੂਵਮੈਂਟ ਆਫ ਇਨਰਸ਼ੀਆ ਹੈਗਾ ਜੇ ਮੈਂ ਉਹ ਚ ਇੰਨੀ ਟਰਮ ਐਡ ਕਰਕੇ ਚੱਲਾਂ ਤੇ ਜਿਹੜਾ ਨਵਾਂ ਮੂਵਮੈਂਟ ਆਫ ਇਨਰਸ਼ੀਆ ਬਣੇਗਾ ਇਹ ਐਸ ਐਚ ਨਵੇਂ ਐਕਸਿਸ ਦੇ ਅਬਾਊਟ ਕਹਿੰਦਾ ਜਿਹੜਾ ਮੂਵਮੈਂਟ ਆਫ ਇਨਰਸ਼ੀਆ ਸੋ ਨਿਊ ਐਕਸਿਸ ਦੇ ਅਬਾਊਟ ਮੂਵਮੈਂਟ ਆਫ ਇਨਰਸ਼ੀਆ ਕੈਲਕੂਲੇਟ ਕਰਨਾ ਕੀ ਕਰੋ ਓਰੀਜਨਲ ਦੇ ਅਬਾਊਟ ਪਤਾ ਹੋਵੇ ਪਲੱਸ ਮੇਰੇ ਕੋਲ ਕਹਿੰਦਾ ਜੀ ਇੰਨੀ ਟਰਮ ਨਾਲ ਡਿਫਾਈਨਡ ਹੋਵੇ ਜਸਟ ਇੱਕ ਐਗਜ਼ਾਮਪਲ ਦੇ ਰਿਹਾ ਆਹ ਮੰਨ ਲਓ ਮੇਰੇ ਕੋਲ ਇੱਕ ਰਿੰਗ ਗਿਵਨ ਆ ਠੀਕ ਹੈ ਇੱਕ ਮੇਰੇ ਕੋਲ ਸਰਕੂਲਰ ਰਿੰਗ ਗਿਵਨ ਆ ਇਸ ਸਰਕੂਲਰ ਰਿੰਗ ਦਾ ਮੂਵਮੈਂਟ ਆਫ ਇਨਰਸ਼ੀਆ ਆ ਮੰਨ ਲਓ ਮੈਨੂੰ ਐਸ ਐਚ ਦੇ ਐਕਸਿਸ ਦੇ ਅਬਾਊਟ ਪਤਾ ਔਰ ਐਕਸਿਸ ਆਫ ਰੋਟੇਸ਼ਨ ਇਸ ਵੇਲੇ ਇਸ ਰਿੰਗ ਦੇ ਸੈਂਟਰ ਚੋਂ ਪਾਸ ਹੋ ਰਿਹਾ ਆ ਮੈਂ ਆਪਣੇ ਹੱਥ ਨੂੰ ਮੰਨਦਾ ਪਿਆ ਕਿ ਵੀ ਮੇਰੀ ਰਿੰਗ ਹੋ ਗਈ ਤੇ ਆ ਇਹਦਾ ਐਕਸਿਸ ਆਫ ਰੋਟੇਸ਼ਨ ਆ ਜਿਹੜਾ ਇਹਦੇ ਸੈਂਟਰ ਚੋਂ ਪਾਸ ਕਰਦਾ ਪਿਆ ਠੀਕ ਹੈ ਇਹਦੇ ਅਬਾਊਟ ਮੈਨੂੰ ਇਹਦਾ ਮੂਵਮੈਂਟ ਆਫ ਇਨਰਸ਼ੀਆ ਆਲਰੇਡੀ ਪਤਾ ਹੋਏਗਾ ਤੇ ਮੈਨੂੰ ਨੇ ਇੰਨਾ ਕਹਿ ਦਿੱਤਾ ਕਿ ਵੀ ਤੁਸੀਂ ਇੱਕ ਨਵੇਂ ਐਕਸਿਸ ਦੇ ਅਬਾਊਟ ਮੂਵਮੈਂਟ ਆਫ ਇਨਰਸ਼ੀਆ ਕੱਢਣਾ ਔਰ ਨਵਾਂ ਐਕਸਿਸ ਜਿਹੜਾ ਹੈਗਾ ਇਹ ਓਰੀਜਨਲ ਐਕਸਿਸ ਜਿੱਥੋਂ ਦੀ ਪਾਸ ਕਰਦਾ ਪਿਆ ਠੀਕ ਹੈ ਇਹ ਓਰੀਜਨਲ ਐਕਸਿਸ ਦੇ ਪੈਰਲਲ ਆ ਤੇ ਜੇ ਮੈਂ ਆ ਨਵੇਂ ਐਕਸਿਸ ਦੇ ਅਬਾਊਟ ਮੂਵਮੈਂਟ ਆਫ ਇਨਰਸ਼ੀਆ ਲੱਭਣਾ ਵਾ ਤੇ ਕਹਿੰਦਾ ਜੀ ਓਰੀਜਨਲ ਦੇ ਅਬਾਊਟ ਪਤਾ ਹੋਵੇ ਪਲੱਸ ਮੇਰੇ ਕੋਲ ਜਿਹੜੀ ਇੰਨੀ ਟਰਮ ਐਮ ਐਚ ਸਕੇਅਰ ਇਹ ਨਾਲ ਬਣ ਜਾਵੇ ਇਹ ਐਡ ਕਰਕੇ ਜਿੰਨਾ ਆ ਗਿਆ ਉਹਨਾਂ ਮੂਵਮੈਂਟ ਆਫ ਇਨਰਸ਼ੀਆ ਮੇਰੇ ਨਵੇਂ ਐਕਸਿਸ ਦੇ ਅਬਾਊਟ ਹੋਏਗਾ ਫਿਗਰ ਵਾਈਜ਼ ਬੋਲਾਂ ਤੇ ਆਹ ਚੀਜ਼ ਕਹਿ ਰਿਹਾ ਕਿ ਜੇ ਇੱਥੇ ਦੀ ਮੰਨ ਲਾ ਇੱਕ ਟੇਂਜੈਂਟ ਆ ਠੀਕ ਹੈ ਇੱਥੇ ਇੱਕ ਟੇਂਜੈਂਟ ਹੈਗਾ ਠੀਕ ਹੈ ਔਰ ਟੇਂਜੈਂਟ ਜਿਹੜਾ ਐਸ ਸੱਚ ਇਸ ਕਹਿੰਦਾ ਜੀ ਐਕਸਿਸ ਦੇ ਪੈਰਲਲ ਆ ਤੇ ਇਸ ਮੂਵਮੈਂਟ ਤੇ ਜੇ ਮੈਂ ਆ ਟੇਂਜੈਂਟ ਦੇ ਅਬਾਊਟ ਮੂਵਮੈਂਟ ਆਫ ਇਨਰਸ਼ੀਆ ਲਿਖਣਾ ਹੋਇਆ ਜਿਵੇਂ ਟੇਂਜੈਂਟ ਦੇ ਅਬਾਊਟ ਮੂਵਮੈਂਟ ਆਫ ਇਨਰਸ਼ੀਆ ਲਿਖਣਾ ਇਹਦੇ ਅਬਾਊਟ ਅਸੀਂ ਲਿਖਣਾ ਬਾਡੀ ਰੋਟੇਟ ਕਰਨੀ ਹੋਵੇ ਹਨਾ ਤੇ ਕਿੰਨਾ ਮੈਨੂੰ ਮੂਵਮੈਂਟ ਆਫ ਇਨਰਸ਼ੀਆ ਰਿਕੁਆਇਰਡ ਹੋਏਗਾ ਠੀਕ ਹੈ ਇਹਨੂੰ ਕੈਲਕੂਲੇਟ ਕਰਨ ਲਈ ਓਰੀਜਨਲ ਦਾ ਮੂਵਮੈਂਟ ਆਫ ਇਨਰਸ਼ੀਆ ਪਤਾ ਹੋਵੇ ਪਲੱਸ ਹੋਲ ਮਾਸ ਆਫ ਦਾ ਬਾਡੀ ਪੂਰੀ ਦੀ ਪੂਰੀ ਤੁਹਾਡੀ ਬਾਡੀ ਦਾ ਮਾਸ ਕਿੰਨਾ ਤੇ ਇਨਟੂ ਸਕੇਅਰ ਆਫ ਡਿਸਟੈਂਸ ਬਿਟਵੀਨ ਦ ਟੂ ਐਕਸਿਸ ਕਿੰਨਾ ਯਾਨੀ ਜੇ ਐਸ ਐਚ ਲਿਖਾਂ ਇਸ ਕੇਸ ਦੇ ਅੰਦਰ ਬਾਡੀ ਦਾ ਮੂਵਮੈਂਟ ਆਫ ਇਨਰਸ਼ੀਆ ਅਬਾਊਟ ਓਰੀਜਨਲ ਐਕਸਿਸ ਅਗਲੇ ਟੌਪਿਕ 'ਚ ਡੈਰੀਵੇਸ਼ਨ ਕਰਾਂਗੇ ਬਾਡੀ ਦਾ ਮੂਵਮੈਂਟ ਆਫ ਇਨਰਸ਼ੀਆ ਅਬਾਊਟ ਦਾ ਓਰੀਜਨਲ ਐਕਸਿਸ ਲਿਖਾਂ ਯਾਨੀ ਆਈ ਸੀ ਡੀ ਕੱਢਣਾ ਮੈਂ ਹਨਾ ਤੇ ਓਰੀਜਨਲ ਐਕਸਿਸ ਦੇ ਅਬਾਊਟ ਇਸ ਬਾਡੀ ਦਾ ਇਸ ਰਿੰਗ ਦਾ ਮੂਵਮੈਂਟ ਆਫ ਇਨਰਸ਼ੀਆ ਜਿਹੜਾ ਉਹ ਐਮ ਆਰ ਸਕੇਅਰ ਹੁੰਦਾ ਠੀਕ ਹੈ ਜੀ ਪਲੱਸ ਕਰਦਾ ਪਿਆ ਦੇ ਵਿੱਚ ਕਿੰਨਾ ਕਹਿੰਦਾ ਹੋਲ ਮਾਸ ਆਫ ਦਾ ਰਿੰਗ ਹੋਲ ਮਾਸ ਆਫ ਦਾ ਰਿੰਗ ਇਨ ਟੂ ਸਕੇਅਰ ਆਫ ਡਿਸਟੈਂਸ ਬਿਟਵੀਨ ਦ ਟੂ ਐਕਸਿਸ ਯਾਨੀ ਪਲੱਸ ਐਮ ਆਰ ਸਕੇਅਰ ਇਹਦਾ ਮਤਲਬ ਹੈ ਇਸ ਕੇਸ ਦੇ ਅਬਾਊਟ ਜੇ ਸੀ ਡੀ ਦੇ ਅਬਾਊਟ ਮੈਂ ਬਾਡੀ ਦਾ ਮੂਵਮੈਂਟ ਆਫ ਇਨਰਸ਼ੀਆ ਕੱਢਾਂ ਤੇ ਆਈ ਸੀ ਡੀ ਦੀ ਵੈਲਿਊ ਟੂ ਐਮ ਆਰ ਸਕੇਅਰ ਆ ਗਈ ਇਹਦਾ ਮਤਲਬ ਜੇ ਮੈਂ ਸੈਂਟਰਲ ਐਕਸਿਸ ਦੇ ਅਬਾਊਟ ਆਪਣੀ ਬਾਡੀ ਨੂੰ ਰੋਟੇਟ ਕਰਨਾ ਤੇ ਮੈਨੂੰ ਮੂਵਮੈਂਟ ਆਫ ਇਨਰਸ਼ੀਆ ਐਮ ਆਰ ਸਕੇਅਰ ਚਾਹੀਦਾ ਇਹ ਕੈਲਕੂਲੇਟਡ ਵੈਲਿਊ ਉਦਾਂ ਹੀ ਨਹੀਂ ਲਿਖੀ ਫਾਰਮੂਲਾ ਇਹ ਆਣੀ 1 ਐਮ ਆਰ ਸਕੇਅਰ ਕੋਈ ਹੋਰ ਹੋਏਗੀ ਜੇ ਮੈਂ ਡਿਸਕ ਮੰਨ ਲਵਾਂ ਤੇ ਇਹ ਆਪਣੇ ਆਪ ਚ ਹਾਫ ਐਮ ਆਰ ਸਕੇਅਰ ਆ ਜੇ ਇਹਨੂੰ ਮੈਂ ਸੋਲਿਡ ਸਫੀਅਰ ਮੰਨ ਲਵਾਂ ਤੇ ਇਹ 2/5 ਐਮ ਆਰ ਸਕੇਅਰ ਆ ਯਾਨੀ ਸੈਂਟਰਲ ਐਕਸਿਸ ਦੇ ਅਬਾਊਟ ਬਾਡੀ ਦੇ ਮੂਵਮੈਂਟ ਆਫ ਇਨਰਸ਼ੀਆ ਦੀਆਂ ਡਿਫਰੈਂਟ ਡਿਫਰੈਂਟ ਵੈਲਿਊ ਆ ਸ਼ੇਪ ਦੇ ਅਕੋਰਡਿੰਗਲੀ ਤੇ ਮਾਸ ਦੀ ਡਿਸਟ੍ਰੀਬਿਊਸ਼ਨ ਦੇ ਅਕੋਰਡਿੰਗਲੀ ਇਸ ਵੇਲੇ ਜੇ ਰਿੰਗ ਮੰਨੀ ਆ ਤੇ ਰਿੰਗ ਦਾ ਮੂਵਮੈਂਟ ਆਫ ਇਨਰਸ਼ੀਆ ਐਮ ਆਰ ਸਕੇਅਰ ਆ
प्लस नवे एक्सिस दा बोर्ड जदों मैं कैलकुलेट कीता सॉल्व करके ओ आ गया जी 2 mR². जिन्ना बॉडी दा मूवमेंट ऑफ इनर्शिया ज्यादा होएगा इहदा मतलब आ बॉडी दे अंदर रोटेशनल इफेक्ट उना ही मुश्किल होएगा लेके आ, ठीक है, क्योंकि मूवमेंट ऑफ इनर्शिया डिसाइड करदा हाउ टफ इज टू बी देयर टू रोटेट ए बॉडी। ਆਪਾਂ ਸਿੰਪਲ ਇਨਰਸ਼ੀਆ ਦੀ ਗੱਲ ਕਰੀਏ, ਤੁਸੀਂ ਕਹਿੰਦੇ ਜੀ ਕਿਸੇ ਬੋਡੀ ਦਾ ਇਨਰਸ਼ੀਆ ਜਿੰਨਾ ਜ਼ਿਆਦਾ ਇੱਕ ਕਾਗਜ਼ ਦੇ ਟੁਕੜੇ ਨੂੰ ਹਿਲਾਉਣਾ ਹੋਵੇ ਤੇ ਇੱਕ ਪੱਥਰ ਨੂੰ ਹਿਲਾਉਣਾ ਹੋਵੇ, ਤੁਸੀਂ ਕਹਿੰਦੇ ਜੀ ਪੱਥਰ ਨੂੰ ਹਿਲਾਉਣਾ ਮੁਸ਼ਕਿਲ ਲੱਗਦਾ ਪਿਆ ਕਿਉਂਕਿ ਉਹਦਾ ਮਾਸ ਜ਼ਿਆਦਾ, ਇਸ ਲਈ ਅਸੀਂ ਕਹਿੰਦੇ ਉਹਦਾ ਇਨਰਸ਼ੀਆ ਆਫ ਰੈਸਟ ਜ਼ਿਆਦਾ ਵਾ। ਇਨ ਦਾ ਸਿਮਿਲਰ ਵੇ ਤੇ ਜੇ ਮੈਂ ਕਿਸੇ ਬੋਡੀ ਨੂੰ ਰੋਟੇਟ ਕਰਾਉਣਾ ਬੇਟਾ ਤੇ ਰੋਟੇਟ ਕਰਾਉਣ ਲੱਗੇ ਉਸ ਬੋਡੀ ਦਾ ਮੂਵਮੈਂਟ ਆਫ ਇਨਰਸ਼ੀਆ ਕਿੰਨਾ, ਹਨਾ, ਦੈਟ ਡਿਸਾਈਡਡ ਕਿ ਵੀ ਬੋਡੀ ਮੇਰੇ ਕੋਲ ਕਿੰਨੀ ਈਜ਼ੀ ਔਰ ਕਿੰਨੇ ਟਫ ਵੇ ਨਾਲ ਰੋਟੇਟ ਕਰੇਗੀ। ਇਸ ਲਈ ਜੇ ਓਰੀਜਨਲ ਐਕਸਿਸ ਦੇ ਅਬਾਊਟ ਬੋਡੀ ਰੇਂਜਰ ਰੋਟੇਟ ਕਰਾਣੀ ਆ ਤੇ ਮੂਵਮੈਂਟ ਆਫ ਇਨਰਸ਼ੀਆ mR² ਆ, ਤੇ ਜੇ ਮੈਂ ਨਵੇਂ ਐਕਸਿਸ ਦੇ ਅਬਾਊਟ ਬੋਡੀ ਰੋਟੇਟ ਕਰਾਣੀ ਆ ਤੇ ਮੂਵਮੈਂਟ ਆਫ ਇਨਰਸ਼ੀਆ ਅੱਗੇ ਨਾਲੋਂ ਡਬਲ। ਇਦਾਂ ਹੀ ਫਿਰ ਹੋਰ ਆਏਗਾ ਕਿ ਜੇ ਮੰਨ ਲਓ ਮੈਂ ਕੋਈ ਰਿੰਗ ਨੂੰ ਰੋਟੇਟ ਕਰਾਣਾ ਔਰ ਰਿੰਗ ਰੋਟੇਟ ਕਰਾਣੀ ਆ ਆ ਕਿਸੇ ਵੀ ਇੱਕ ਡਾਇਆਮੀਟਰ ਦੇ ਅਕਰੋਸ, ਔਰ ਮੈਨੂੰ ਜਿਹੜਾ ਮੂਵਮੈਂਟ ਆਫ ਇਨਰਸ਼ੀਆ ਪਤਾ ਇਹਦਾ ਉਹ ਆ ਵਾਲਾ ਵਾ ਜਿਹੜਾ ਇਹਦੇ ਐਕਸਿਸ ਦੇ ਵਿੱਚ ਉਹਦੀ ਕਹਿੰਦਾ ਜੀ ਇਹਦੇ ਪਰਪੈਂਡੀਕੂਲਰ ਪਾਸ ਕਰਦਾ ਪਿਆ, ਯਾਨੀ ਆ ਪਤਾ ਹੋਵੇ ਪੈਨ ਵਾਲਾ ਮੂਵਮੈਂਟ ਆਫ ਇਨਰਸ਼ੀਆ ਤੇ ਆ ਡਾਇਆਮੀਟਰ ਵਾਲਾ ਕੱਢਣਾ ਹੋਵੇ ਤੇ ਉਦੋਂ ਮੇਰੀ ਥਿਓਰਮ ਆਫ ਪਰਪੈਂਡੀਕੂਲਰ ਐਕਸਿਸ ਲੱਗੂਗੀ, ਉਹਦੀ ਗੱਲ ਅੱਗੇ ਜੋੜਾਂਗਾ। ਪਰ ਕਿਆ ਇੰਨੀ ਚੀਜ਼ ਪਹਿਲਾਂ ਕਲੀਅਰ ਆ ਸਾਰਿਆਂ ਨੂੰ? ਯੈਸ ਸਰ। ਕਿਆ ਥਿਓਰਮ ਆ ਪੈਰਲਲ ਐਕਸਿਸ ਦੇ ਅੰਦਰ ਕਿਸੇ ਨੂੰ ਕੋਈ ਡਾਊਟ ਹੈ ਇਹਦੀ ਜੋ ਸਟੇਟਮੈਂਟ ਦੱਸਦੇ ਪਏ ਤੇ ਜੋ ਉਹਦਾ ਮੈਥਮੈਟਿਕਲ ਲਿਖਦੇ ਪਏ? ਚਲ ਕਰੀਏ ਕੰਟੀਨਿਊ ਥਿਓਰਮ ਆਫ ਪਰਪੈਂਡੀਕੂਲਰ ਐਕਸਿਸ। ਯੈਸ ਯੈਸ ਸਰ। ਥਿਓਰਮ ਆਫ ਪਰਪੈਂਡੀਕੂਲਰ ਐਕਸਿਸ ਦੇ ਅਕੋਰਡਿੰਗਲੀ ਆਪਣੀ ਸਟੇਟਮੈਂਟ ਕੀ ਬਣਨੀ ਆ, ਕਹਿੰਦਾ ਜੀ ਇਫ ਅ ਬੋਡੀ ਵਿਲ ਲਾਈ ਇਨ ਅ ਪਲੇਨ ਐਂਡ ਬੋਡੀ ਇਜ਼ ਰੋਟੇਟਿੰਗ ਇਨ ਅ ਪਲੇਨ, ਕਿਸੇ ਇੱਕ ਪਲੇਨ ਦੇ ਵਿੱਚ ਮੰਨ ਲਓ ਐਕਸ ਵਾਈ ਪਲੇਨ 'ਚ ਮੇਰੀ ਬੋਡੀ ਰੋਟੇਟ ਕਰਦੀ ਪਈ ਆ ਅਬਾਊਟ ਦਾ ਜ਼ੈਡ ਐਕਸਿਸ, ਠੀਕ ਹੈ, ਆਪਾਂ ਇਸ ਚੀਜ਼ ਨੂੰ ਇੱਦਾਂ ਕਹਿੰਦੇ ਪਏ ਆ ਮੇਰੇ ਡਿਫਰੈਂਟ ਕਹਿੰਦਾ ਜੀ ਐਕਸਿਸ ਆ ਗਏ, ਐਕਸ ਐਕਸਿਸ ਆ ਗਿਆ ਮੇਰੇ ਕੋਲ, ਜ਼ੈਡ ਐਕਸਿਸ ਆ ਗਿਆ, ਵਾਈ ਐਕਸਿਸ ਆ ਗਿਆ, ਤੇ ਤੁਹਾਡੀ ਕੋਈ ਇੱਕ ਰਿਜਿਡ ਬੋਡੀ ਆ ਐਸ ਐਚ ਮੇਰੇ ਕੋਲ ਰੋਟੇਟ ਕਰਦੀ ਪਈ ਆ ਐਕਸ ਵਾਈ ਪਲੇਨ 'ਚ ਔਰ ਰੋਟੇਟ ਕਰਦੀ ਪਈ ਅਬਾਊਟ ਦਾ ਜ਼ੈਡ ਐਕਸਿਸ, ਯਾਨੀ ਐਕਸਿਸ ਆਫ ਰੋਟੇਸ਼ਨ ਜਿਹੜਾ ਹੈਗਾ ਉਹ ਜ਼ੈਡ ਐਕਸਿਸ ਆ ਤੇ ਬੋਡੀ ਐਕਸ ਵਾਈ ਪਲੇਨ 'ਚ ਪਈ ਆ, ਤੇ ਜੇ ਮੈਂ ਮੂਵਮੈਂਟ ਆਫ ਇਨਰਸ਼ੀਆ ਇਸ ਰੋਟੇਟਿੰਗ ਬੋਡੀ ਦਾ ਲਿਖਣਾ ਜਿਹੜੀ ਐਕਸ ਵਾਈ ਪਲੇਨ 'ਚ ਰੋਟੇਟ ਕਰਦੀ ਪਈ ਆ, ਠੀਕ ਹੈ, ਉਹ ਕਹਿੰਦਾ ਜੀ ਦੈਨ ਮੂਵਮੈਂਟ ਆਫ ਇਨਰਸ਼ੀਆ ਅਬਾਊਟ ਦਾ ਜ਼ੈਡ ਐਕਸਿਸ, ਮੂਵਮੈਂਟ ਆਫ ਇਨਰਸ਼ੀਆ ਆਫ ਦਿਸ ਰੋਟੇਟਿੰਗ ਜਾਂ ਰਿਜਿਡ ਬੋਡੀ ਅਬਾਊਟ ਦਾ ਜ਼ੈਡ ਐਕਸਿਸ ਇਜ਼ ਆਲਵੇਜ਼ ਇਕੁਅਲ ਟੂ ਸਮ ਆਫ ਦਾ ਮੂਵਮੈਂਟ ਆਫ ਇਨਰਸ਼ੀਆ, ਸਮ ਆਫ ਦਾ ਮੂਵਮੈਂਟ ਆਫ ਇਨਰਸ਼ੀਆ ਆਫ ਦਾ ਸੇਮ ਰਿਜਿਡ ਬੋਡੀ ਅਬਾਊਟ ਦਾ ਟੂ ਮਿਊਚੁਅਲ ਪਰਪੈਂਡੀਕੂਲਰ ਐਕਸਿਸ ਇਨ ਵਿੱਚ ਦਾ ਬੋਡੀ ਇਜ਼ ਰੋਟੇਟਿੰਗ, ਜਿਹੜੇ ਪਲੇਨ 'ਚ ਬੋਡੀ ਰੋਟੇਟ ਕਰਦੀ ਆ ਉਸ ਪਲੇਨ ਦੇ ਜਿਹੜੇ ਦੋ ਐਕਸਿਸ ਨੇ, ਜਿਹੜੇ ਪਲੇਨ 'ਚ ਬੋਡੀ ਰੋਟੇਟ ਕਰਦੀ ਆ ਉਸ ਪਲੇਨ ਦੇ ਜਿਹੜੇ ਦੋ ਐਕਸਿਸ ਨੇ ਉਹਨਾਂ ਦੋਨਾਂ ਐਕਸਿਸ ਦੇ ਅਬਾਊਟ ਜੇ ਮੈਂ ਇਸ ਬੋਡੀ ਦਾ ਮੂਵਮੈਂਟ ਆਫ ਇਨਰਸ਼ੀਆ ਕੱਢ ਲਵਾਂ, ਠੀਕ ਹੈ, ਤੇ ਮਿਲਾ ਕੇ ਜਿੰਨਾ ਉਹ ਮੂਵਮੈਂਟ ਆਫ ਇਨਰਸ਼ੀਆ ਬਣੇਗਾ ਉਹਨਾਂ ਮੂਵਮੈਂਟ ਆਫ ਇਨਰਸ਼ੀਆ ਇਸ ਬੋਡੀ ਦਾ ਅਬਾਊਟ ਦਾ ਥਰਡ ਐਕਸਿਸ ਹੋਏਗਾ। ਯਾਨੀ ਜੇ ਮੈਂ ਬੋਲਾਂ ਤਾਂ ਇਸ ਲਈ ਨੂੰ ਇੱਦਾਂ ਕਿਹਾ ਜੇ ਇਸ ਰੋਟੇਟਿੰਗ ਬੋਡੀ ਦਾ ਮੈਂ ਮੂਵਮੈਂਟ ਆਫ ਇਨਰਸ਼ੀਆ ਅਬਾਊਟ ਐਕਸ ਐਕਸਿਸ ਕੱਢਣਾ ਹੋਵੇ, ਅਬਾਊਟ ਵਾਈ ਐਕਸਿਸ ਕੱਢਣਾ ਹੋਵੇ, ਹਨਾ, ਔਰ ਇਹ ਦੋਨੋਂ ਐਕਸਿਸ ਉਸੇ ਪਲੇਨ 'ਚ ਲਾਈ ਕਰਦੇ ਪਏ ਆ ਜਿਹੜੇ ਪਲੇਨ 'ਚ ਮੇਰੀ ਰੋਟੇਟਿੰਗ ਬੋਡੀ ਆ, ਤੇ ਇਹਨਾਂ ਦੋਨਾਂ ਐਕਸਿਸ ਦੇ ਅਬਾਊਟ ਜਿੰਨਾ ਜਿੰਨਾ ਮੂਵਮੈਂਟ ਆਫ ਇਨਰਸ਼ੀਆ ਵਾ ਇਹਦੀ ਸਮ ਟੋਟਲ ਦੇ ਬਰਾਬਰ, ਕਹਿੰਦਾ ਜੀ ਆ ਜ਼ੈਡ ਐਕਸਿਸ ਦਾ ਮੂਵਮੈਂਟ ਆਫ ਇਨਰਸ਼ੀਆ ਹੋਏਗਾ। ਇਹਦਾ ਮਤਲਬ ਹੋ ਗਿਆ ਪਰਪੈਂਡੀਕੂਲਰ ਐਕਸਿਸ ਦੇ ਅਲੋਂਗ, ਠੀਕ ਹੈ, ਜਿਹੜੇ ਪਲੇਨ 'ਚ ਬੋਡੀ ਰੋਟੇਟ ਕਰੇਗੀ ਉਹਦੇ ਪਰਪੈਂਡੀਕੂਲਰ ਡਾਇਰੈਕਸ਼ਨ ਦੇ ਅੰਦਰ ਬੋਡੀ ਨੂੰ ਰੋਟੇਟ ਕਰਨ ਲੱਗੇ ਜਿਹੜਾ ਮੂਵਮੈਂਟ ਆਫ ਇਨਰਸ਼ੀਆ ਚਾਹੀਦਾ, ਹਨਾ, ਉਹ ਇਹਨਾਂ ਦੋਨਾਂ ਐਕਸਿਸ ਦੇ ਮੂਵਮੈਂਟ ਆਫ ਇਨਰਸ਼ੀਆ ਦੀ ਸਮ ਟੋਟਲ ਦੇ ਬਰਾਬਰ ਹੋਏਗਾ। ਯਾਨੀ ਆਈ ਜ਼ੈਡ ਦੀ ਵੈਲਿਊ ਆਈ ਐਕਸ ਪਲੱਸ ਆਈ ਵਾਈ ਦੇ ਇਕੁਅਲ ਹੋਏਗੀ। ਜਿੰਨਾ ਇਸ ਬੋਡੀ ਦਾ ਮੂਵਮੈਂਟ ਆਫ ਇਨਰਸ਼ੀਆ ਆ ਦੋਨਾਂ ਮਿਊਚੁਅਲ ਪਰਪੈਂਡੀਕੂਲਰ ਐਕਸਿਸ ਦੇ ਅਬਾਊਟ ਹੋਏਗਾ, ਇਹ ਮਿਲਾ ਕੇ ਟੋਟਲ ਕੱਢ ਲਓ ਕਿੰਨਾ ਬਣਿਆ, ਤੇ ਤੀਜੇ ਪਾਸੇ ਜਿਹੜਾ ਇਹਨਾਂ ਇਸ ਪਲੇਨ ਦੇ ਪਰਪੈਂਡੀਕੂਲਰ ਐਕਸਿਸ ਦਾ ਉਸ ਐਕਸਿਸ ਦੇ ਅਬਾਊਟ ਮੂਵਮੈਂਟ ਆਫ ਇਨਰਸ਼ੀਆ ਇਹਨਾਂ ਦੋਨਾਂ ਐਕਸਿਸ ਦੇ ਮੂਵਮੈਂਟ ਆਫ ਇਨਰਸ਼ੀਆ ਦੀ ਸਮ ਟੋਟਲ ਦੇ ਬਰਾਬਰ, ਠੀਕ ਹੈ,
ਇਸੇ ਚੀਜ਼ ਨੂੰ ਜਸਟੀਫਾਈ ਕਰਨ ਲਈ ਐਗਜ਼ਾਮਪਲ ਕੀ ਲੈਣ ਲੱਗੇ ਆ ਆਈ ਜਿਹੜੀ ਦੱਸਦਾ ਪਿਆ ਸੀ ਕਿ ਜੇ ਮੇਰੇ ਕੋਲ ਐਸ ਸੱਚ ਆਪਾਂ ਆ ਕਹੀਏ ਇਹਨੂੰ ਨਾਮ ਏ ਬੀ ਦੇ ਦਿਓ ਨਾਮ ਜੋ ਮਰਜ਼ੀ ਰੱਖ ਦਿਓ ਇਹਨੂੰ ਸੀ ਡੀ ਕਹਿ ਦਿੰਦੇ ਔਰ ਇਹ ਦੋਨੋਂ ਦੇ ਦੋਨੋਂ ਡਾਇਆਮੀਟਰ ਨੇ ਠੀਕ ਹੈ ਆਹ ਐਕਸ ਐਕਸਿਸ ਦੇ ਲੌਂਗ ਡਾਇਆਮੀਟਰ ਆ ਗਿਆ ਆਹ ਵਾਈ ਐਕਸਿਸ ਦੇ ਲੌਂਗ ਆ ਗਿਆ ਇਹਦਾ ਮਤਲਬ ਮੇਰੀ ਬਾਡੀ ਐਕਸ ਵਾਈ ਪਲੇਨ ਚ ਪਈ ਆ ਤੇ ਐਕਸ ਵਾਈ ਪਲੇਨ ਦੇ ਅੰਦਰ ਜਿਹੜਾ ਆ ਏ ਬੀ ਆ ਇਹ ਵੀ ਡਾਇਆਮੀਟਰ ਆ ਆ ਵੀ ਡਾਇਆਮੀਟਰ ਆ ਡਾਇਆਮੀਟਰ ਦੇ ਅਬਾਊਟ ਜਿਹੜਾ ਮੂਵਮੈਂਟ ਆਫ ਇਨਰਸ਼ੀਆ ਨੂੰ ਆਈ ਡੀ ਲਿਖ ਦਾਂਗਾ ਯਾਨੀ ਆਈ ਡੀ ਇਜ਼ ਦਾ ਮੂਵਮੈਂਟ ਆਫ ਇਨਰਸ਼ੀਆ ਅਬਾਊਟ ਦਾ ਡਾਇਆਮੀਟਰ ਆ ਮੇਰਾ ਐਕਸਿਸ ਆਫ ਰੋਟੇਸ਼ਨ ਇੱਕ ਮੰਨਿਆ ਅਸੀਂ ਆ ਇੱਕ ਐਕਸਿਸ ਆਫ ਰੋਟੇਸ਼ਨ ਮੰਨਦਾ ਪਿਆ ਜਿਹੜਾ ਇਸ ਪਲੇਨ ਦੇ ਜਿਹੜੇ ਪਲੇਨ ਚ ਰਿੰਗ ਪਈ ਆ ਉਸ ਪਲੇਨ ਦੇ ਇਹ ਪਰਪੈਂਡੀਕੁਲਰ ਆ ਠੀਕ ਹੈ ਉਸ ਪਲੇਨ ਦੇ ਇਹ ਪਰਪੈਂਡੀਕੁਲਰ ਆ ਆਊਟਵਰਡ ਜਾਂ ਇਨਵਰਡ ਦਾ ਕੋਈ ਫਰਕ ਨਹੀਂ ਪਰਪੈਂਡੀਕੁਲਰ ਹੈਗਾ ਇਹਦਾ ਮਤਲਬ ਜੇ ਆ ਐਕਸਿਸ ਦੇ ਅਬਾਊਟ ਮੈਨੂੰ ਮੂਵਮੈਂਟ ਆਫ ਇਨਰਸ਼ੀਆ ਪਤਾ ਹੋਵੇ ਮਤਲਬ ਆ ਚੀਜ਼ ਇੱਦਾਂ ਕਹਿ ਰਿਹਾ ਹਾਂ ਆ ਮੇਰੇ ਕੋਲ ਆ ਗਿਆ ਐਕਸ ਐਕਸਿਸ ਆ ਐਕਸ ਐਕਸਿਸ ਬਣ ਗਿਆ ਆ ਵਾਈ ਐਕਸਿਸ ਆ ਗਿਆ ਆ ਮੈਨੂੰ ਪਤਾ ਮੂਵਮੈਂਟ ਆਫ ਇਨਰਸ਼ੀਆ ਇਸ ਬਾਡੀ ਦਾ ਮਤਲਬ ਆ ਮੇਰਾ ਡਾਇਆ ਜਿਹੜਾ ਹੈਗਾ ਰਿੰਗ ਦੇ ਪਰਪੈਂਡੀਕੁਲਰ ਐਕਸਿਸ ਜਿਹੜਾ ਜ਼ੈਡ ਐਕਸਿਸ ਦਾ ਇਹਦੇ ਅਬਾਊਟ ਮੈਨੂੰ ਬਾਡੀ ਦਾ ਮੂਵਮੈਂਟ ਆਫ ਇਨਰਸ਼ੀਆ ਪਤਾ ਤੇ ਡਾਇਆਮੀਟਰ ਦੇ ਅਬਾਊਟ ਮੈਂ ਕੱਢਣਾ ਆ ਦੋਨੋਂ ਦੇ ਦੋਨੋਂ ਡਾਇਆਮੀਟਰ ਐਸ ਸੱਚ ਮਿਊਚੁਅਲ ਪਰਪੈਂਡੀਕੁਲਰ ਆ ਤੇ ਆ ਥਰਡ ਐਕਸਿਸ ਦੇ ਵੀ ਪਰਪੈਂਡੀਕੁਲਰ ਆ ਤੇ ਜੇ ਮੈਨੂੰ ਇਸ ਐਕਸਿਸ ਦੇ ਅਬਾਊਟ ਪਤਾ ਵਾ ਤੇ ਇਹਦਾ ਮੈਂ ਡਾਇਆਮੀਟਰ ਦੇ ਅਬਾਊਟ ਕੱਢਣਾ ਵਾ ਤੇ ਅਸੀਂ ਉੱਥੇ ਥਿਓਰਮ ਆਫ ਪਰਪੈਂਡੀਕੁਲਰ ਐਕਸਿਸ ਲਗਾ ਲਾਂਗੇ ਤੇ ਉੱਥੇ ਵਰਡ ਇਹ ਆ ਜਾਊ ਕਿ ਹੁਣ ਇੱਥੇ ਆ ਜਿਹੜਾ ਡਾਇਆਮੀਟਰ ਪਰਪੈਂਡੀਕੁਲਰ ਵਾਲਾ ਇੱਥੇ ਦਿਖਾ ਨਹੀਂ ਹੋਣਾ ਠੀਕ ਹੈ ਨਾ ਕਿਉਂਕਿ ਬੋਰਡ ਟੂ ਡਿਮੈਂਸ਼ਨਲ ਆ ਤੇ ਫਿਗਰ ਥ੍ਰੀ ਡਿਮੈਂਸ਼ਨ ਦੀ ਗੱਲ ਕਰਦੇ ਪਏ ਇਹਦਾ ਮਤਲਬ ਇਹਨੂੰ ਆਪਾਂ ਇੱਦਾਂ ਲਿਖ ਦਿੰਦੇ ਕਿ ਜਿਹੜਾ ਮੂਵਮੈਂਟ ਆਫ ਇਨਰਸ਼ੀਆ ਜ਼ੈਡ ਐਕਸਿਸ ਦੇ ਅਬਾਊਟ ਹੋਏਗਾ ਇਟ ਇਜ਼ ਇਕੁਅਲ ਟੂ ਸਮ ਆਫ ਦਾ ਮੂਵਮੈਂਟ ਆਫ ਇਨਰਸ਼ੀਆ ਅਬਾਊਟ ਦਾ ਟੂ ਐਕਸਿਸ ਠੀਕ ਹੈ ਜਿਹੜੇ ਦੋ ਡਾਇਆਮੀਟਰ ਦੇ ਅਬਾਊਟ ਨੇ ਆਈ ਏ ਬੀ ਆਈ ਸੀ ਡੀ ਦੋਨੋਂ ਡਾਇਆਮੀਟਰ ਨੇ ਤੇ ਡਾਇਆਮੀਟਰ ਦਾ ਮੂਵਮੈਂਟ ਆਫ ਇਨਰਸ਼ੀਆ ਅਸੀਂ ਆਈ ਡੀ ਲਿਖਦੇ ਹਾਂ ਆਈ ਡੀ ਪਲੱਸ ਆਈ ਡੀ ਇਕੁਅਲ ਟੂ ਆਈ ਜ਼ੈਡ ਤੇ ਇਹਦਾ ਮਤਲਬ ਇਹ ਹੋ ਗਿਆ ਆਈ ਡੀ ਦੀ ਵੈਲਿਊ ID ਦੀ ਵੈਲਿਊ ਹਾਫ ਆਫ ਆਈ ਜ਼ੈਡ ਹੋਏਗੀ ਯਾਨੀ ਜਿਹੜਾ ਡਾਇਆਮੀਟਰ ਦੇ ਅਬਾਊਟ ਬਾਡੀ ਰੋਟੇਟ ਕਰਨੀ ਹੋਈ ਜੇ ਮੈਂ ਡਾਇਆਮੀਟਰ ਦੇ ਅਬਾਊਟ ਬਾਡੀ ਰੋਟੇਟ ਕਰਨੀ ਆ ਤੇ ਜਿਹੜਾ ਐਕਸਿਸ ਇਹਦੇ ਪਰਪੈਂਡੀਕੁਲਰ ਇਹ ਤੋਂ ਪਾਸ ਕਰਦਾ ਪਿਆ ਉਹਦੇ ਨਾਲੋਂ ਹਾਫ ਮੈਨੂੰ ਮੂਵਮੈਂਟ ਆਫ ਇਨਰਸ਼ੀਆ ਰਿਕੁਆਇਰਡ ਹੋਏਗਾ ਉਸ ਡਾਇਆਮੀਟਰ ਦੇ ਅਬਾਊਟ ਕਿਆ ਇੰਨੀ ਗੱਲ ਸਮਝ ਲੱਗੀ ਆਪਣੀਆਂ ਦੋ ਥਿਓਰਮ ਸੀਗੀਆਂ ਥਿਓਰਮ ਆਫ ਪੈਰਲਲ ਐਕਸਿਸ ਤੇ ਥਿਓਰਮ ਆਫ ਪਰਪੈਂਡੀਕੁਲਰ ਐਕਸਿਸ ਕਿਆ ਦੋਨਾਂ ਦੀ ਸਟੇਟਮੈਂਟ ਦੇ ਅਕੋਰਡਿੰਗਲੀ ਜੋ ਦਾ ਮੈਥਮੈਟਿਕਲ ਫਾਰਮ ਬਣਦੀ ਕਿਆ ਉਹ ਕਲੀਅਰ ਹੈ ਸਾਰਿਆਂ ਨੂੰ ਇਹਦੇ ਮੈਂ ਚਲ ਨੈਕਸਟ ਟਾਪਿਕ ਹੁਣ ਜਿੱਥੇ ਇਹਦਾ ਯੂਜ ਵੀ ਆਏਗਾ ਨੈਕਸਟ ਟਾਪਿਕ ਹੈਗਾ ਆਪਣੇ ਕੋਲ ਮੂਵਮੈਂਟ ਆਫ ਇਨਰਸ਼ੀਆ moment of inertia of a thin circular ring ਬੜੇ ਟੌਪਿਕ ਨੈਕਸਟ ਆਪਾਂ ਇਹ ਬਣਾਉਣ ਲੱਗੇ ਹਾਂ ਕਿ ਜੇ ਹੁਣ ਮੰਨ ਲਓ ਅਸੀਂ ਮੂਵਮੈਂਟ ਆਫ ਇਨਰਸ਼ੀਆ ਦੀ ਵੈਲਿਊ ਕੈਲਕੂਲੇਟ ਕਰਨੀ ਹੋਵੇ ਹੁਣ ਗੱਲ ਦਿਮਾਗ 'ਚ ਰੱਖਿਓ ਜੋ ਦੱਸਣ ਲੱਗੇ ਹਾਂ ਇੱਥੇ ਆਪਾਂ ਥਿਨ ਸਰਕੂਲਰ ਰਿੰਗ ਲੈਣ ਲੱਗੇ ਹਾਂ ਠੀਕ ਹੈ ਇਹਦੇ ਮੇਰੇ ਕੋਲ ਸਰਕੂਲਰ ਡਿਸਕ ਆਏਗੀ ਇਹਦੇ ਮੇਰੇ ਕੋਲ ਸੋਲਿਡ ਸਫੀਅਰ ਆ ਇਹਦੇ ਆਪਣੇ ਕੋਲ ਹੋਲੋ ਸਫੀਅਰ ਆ ਇਹਦੇ ਆਪਣੇ ਕੋਲ ਸਿਲੰਡਰ ਆ ਠੀਕ ਹੈ ਜਿੰਨੀਆਂ ਡਿਫਰੈਂਟ ਸਿਮੈਟ੍ਰੀਕਲ ਸ਼ੇਪਸ ਨੇ ਇਹਨਾਂ ਸਾਰਿਆਂ ਦਾ ਜਿਹੜਾ ਐਸ ਐਚ ਜਿਓਮੈਟ੍ਰੀਕਲ ਸੈਂਟਰ ਚੋਂ ਪਾਸ ਹੋਣ ਵਾਲਾ ਆਪਣੇ ਕੋਲ ਐਕਸਿਸ ਆਫ ਰੋਟੇਸ਼ਨ ਹੋਏਗਾ ਅਸੀਂ ਉਹਨਾਂ ਸਾਰੇ ਐਕਸਿਸ ਦੇ ਅਬਾਊਟ ਇਹਨਾਂ ਦੇ ਮੂਵਮੈਂਟ ਆਫ ਇਨਰਸ਼ੀਆ ਯਾਦ ਰੱਖਣੇ ਆ ਠੀਕ ਹੈ ਡੈਰੀਵੇਸ਼ਨ ਸਿਰਫ ਦੋ ਦੀ ਆ ਡੈਰੀਵੇਸ਼ਨ ਇੱਕ ਸਰਕੂਲਰ ਰਿੰਗ ਦੀ ਆ ਤੇ ਇੱਕ ਡੈਰੀਵੇਸ਼ਨ ਆਪਣੇ ਕੋਲ ਸਰਕੂਲਰ ਡਿਸਕ ਦੀ ਆ ਇਸ ਤੋਂ ਇਲਾਵਾ ਬਾਕੀ ਸ਼ੇਪ ਜਿੰਨੀਆਂ ਨੇ ਉਹਨਾਂ ਦੇ ਮੂਵਮੈਂਟ ਆਫ ਇਨਰਸ਼ੀਆ ਨੂੰ ਕੈਲਕੂਲੇਟ ਕਰਨ ਲਈ ਠੀਕ ਹੈ ਉਹਨਾਂ ਦੀਆਂ ਡੈਰੀਵੇਸ਼ਨਸ ਆਪਣੇ ਸਿਲੇਬਸ 'ਚ ਨਹੀਂ ਹੈਗੀਆਂ ਨਾ ਹੀ ਤੁਹਾਡੇ ਬੁੱਕ 'ਚ ਤੁਹਾਨੂੰ ਮਿਲਣੀਆਂ ਠੀਕ ਹੈ ਆਪਣੇ ਕੋਲ ਦੋ ਮੇਨ ਡੈਰੀਵੇਸ਼ਨ ਆ ਇੱਕ ਸਰਕੂਲਰ ਰਿੰਗ ਦਾ ਮੂਵਮੈਂਟ ਆਫ ਇਨਰਸ਼ੀਆ ਤੇ ਇੱਕ ਸਰਕੂਲਰ ਡਿਸਕ ਦਾ ਮੂਵਮੈਂਟ ਆਫ ਇਨਰਸ਼ੀਆ ਹੋਲੋ ਸਫੀਅਰ ਸੋਲਿਡ ਸਫੀਅਰ ਕੋਈ ਥਿਨ ਰੋਡ ਆ ਗਈ ਠੀਕ ਹੈ ਜਾਂ ਮੇਰੇ ਕੋਲ ਕੋਈ ਕੋਨੀਕਲ ਸ਼ੇਪ ਆ ਗਈ ਕੋਈ ਸਿਲੰਡਰ ਆ ਗਿਆ ਜਿੰਨੀਆਂ ਡਿਫਰੈਂਟ ਸ਼ੇਪਸ ਨੇ ਇਹਨਾਂ ਸਾਰਿਆਂ ਦੇ ਮੂਵਮੈਂਟ ਆਫ ਇਨਰਸ਼ੀਆ ਦਾ ਤੁਹਾਡੇ ਬੁੱਕ ਦੇ ਵਿੱਚ ਇੱਕ ਟੇਬਲ ਦਿੱਤਾ ਹੋਇਆ
और सारे दे पूरे दे पूरे टेबल दे अंदर जिन्या टर्म्स ने वो सारे दे मोमेंट ऑफ इनर्शिया अबाउट द सेंट्रल एक्सिस दसे हुए हैं। इसलिए एक मैनू वो सारे दे सारे जिन्हें भी फॉर्मूले दिते हुए हैं जिदा मान लो सिलेंडर अपने सिमेट्रिकल एक्सिस दे अबाउट रोटेट करे ओदा मोमेंट ऑफ इनर्शिया हाफ एम आर स्क्वायर। ठीक है, सॉलिड स्फीयर ले लवा ओदा मोमेंट ऑफ इनर्शिया 2/5 एम आर स्क्वायर। हॉलो स्फीयर आ जाए ओदा मोमेंट ऑफ इनर्शिया 2/3 एम आर स्क्वायर। रॉड रोटेट करती होवे ओदा मोमेंट ऑफ इनर्शिया 1/12 ऑफ एम एल स्क्वायर। जो बोलता पिया इहदा मतलब ए आ कि किसी न्यूमेरिकल च जाके जो उन्हें अपन क्वेश्चन देना कि भी एक रिंग रोटेट कर दी आ उहदे विच उहदा एक एक्सिस ऑफ रोटेशन आ। ठीक है, जिहड़ा उहदा डायामीटर दे अलोंग आ। हुण उस वेले तुहानू आ जिहड़ी डेरीवेशन आ इह सेंट्रल एक्सिस दा बोर्ड आपां लभणी आ। ते इह तों अलावा जे किते न्यूमेरिकल दे अंदर मेरे कोल कोई डायामीटर दा कंसैप्ट आ गया, कोई टेंजेंट दा आ गया, जां किते होर एक्सिस ऑफ रोटेशन आ गया, ते देयर वी अप्लाई थ्योरम ऑफ पैरेलल और थ्योरम ऑफ परपेंडिकुलर एक्सिस। ਤੁਸੀਂ ਉਸ ਵੇਲੇ ਉੱਤੇ ਥਿਓਰਮ ਆਫ ਪੈਰਲਲ ਜਾਂ ਪਰਪੈਂਡੀਕੁਲਰ ਐਕਸਿਸ ਲਗਾ ਕੇ ਨਵੇਂ ਐਕਸਿਸ ਦੇ ਅਬਾਊਟ ਮੂਵਮੈਂਟ ਆਫ ਇਨਰਸ਼ੀਆ ਉਸੇ ਵੇਲੇ ਲੱਭੂਗੇ। ਮੈਂ ਪਹਿਲਾਂ ਇਹਦੀ ਇੱਕ ਐਗਜ਼ਾਮਪਲ ਦੇ ਰਿਹਾ, ਬਾਅਦ ਚੋਂ ਗੱਲ ਕੰਟੀਨਿਊ ਕਰਾਂਗਾ। ਮੰਨ ਲਓ ਆ ਮੇਰੇ ਕੋਲ ਇੱਕ ਰੋਡ ਦਿੱਤੀ ਆ, ਆ ਇੱਕ ਰੋਡ ਦਿੱਤੀ ਉਹਨੇ, ਉਹ ਕਹਿੰਦਾ ਜੀ ਰੋਡ ਰੋਟੇਟ ਕਰਦੇ ਪਏ ਤੁਸੀਂ। ਠੀਕ ਹੈ, ਜਿੱਦਾਂ ਆ ਮੰਨ ਲਓ ਮੇਰੇ ਕੋਲ ਪੈਨ ਆ ਗਿਆ, ਇਸ ਪੈਨ ਦੇ ਆ ਸੈਂਟਰ ਜਿਹਦਾ ਐਕਸਿਸ ਪਾਸ ਕਰਦਾ ਪਿਆ ਤੇ ਇਹਦੇ ਅਬਾਊਟ ਮੈਂ ਇਸ ਪੈਨ ਨੂੰ ਰੋਟੇਟ ਕਰਦਾ ਪਿਆ, ਆ ਮੂਵਮੈਂਟ ਆਫ ਇਨਰਸ਼ੀਆ ਮੈਨੂੰ ਪਤਾ ਹੋਵੇ, ਤੇ ਇੱਥੇ ਦੀ ਉਹਨੇ ਇੱਕ ਨਵਾਂ ਐਕਸਿਸ ਮੰਨ ਲਿਆ ਟੇਂਜੈਂਟ ਦੇ ਅਬਾਊਟ ਆ ਤੁਹਾਡੀ ਰਿੰਗ, ਇਹਦੇ ਅਬਾਊਟ ਰੋਟੇਟ ਕਰੇ, ਤੇ ਜਦੋਂ ਨਵੇਂ ਐਕਸਿਸ ਦੇ ਅਬਾਊਟ ਰੋਟੇਟ ਕਰਨੀ, ਨਵਾਂ ਐਕਸਿਸ ਓਰੀਜਨਲ ਐਕਸਿਸ ਦੇ ਜੇ ਪੈਰਲਲ ਆ ਹਨਾ, ਤੇ ਮੈਂ ਥਿਓਰਮ ਆਫ ਪੈਰਲਲ ਐਕਸਿਸ ਲਗਾ ਕੇ ਨਵੇਂ ਐਕਸਿਸ ਦੇ ਅਬਾਊਟ ਮੂਵਮੈਂਟ ਆਫ ਇਨਰਸ਼ੀਆ ਉਸੇ ਵੇਲੇ ਕੈਲਕੂਲੇਟ ਕਰ ਲਾਂਗਾ। ਇੰਨੀ ਗੱਲ ਸਮਝ ਲੱਗੀ? ਯੈਸ ਸਰ। फॉर्मूला बन के आएगा। So we have to consider a ring. ਸਾਡੇ ਕੋਲ ਇੱਕ ਰਿੰਗ ਗਿਵਨ ਆ। ਠੀਕ ਹੈ, ਰਿੰਗ ਦੇ ਅੰਦਰ ਅਸੀਂ ਕੰਸੀਡਰ ਕਰਦੇ ਪਏ ਉਹਦਾ ਐਕਸਿਸ ਆਫ ਰੋਟੇਸ਼ਨ ਜਿਹੜਾ ਵਾ ਉਹ ਇਸ ਰਿੰਗ ਦੇ ਪਲੇਨ ਦੇ ਪਰਪੈਂਡੀਕੁਲਰ ਆ, ਯਾਨੀ ਕਿ ਰਿੰਗ ਆ ਪਈ ਆ ਇਸ ਵੇ ਨਾਲ ਰੱਖ ਦਿੱਤੀ ਤੇ ਆਹ ਐਕਸਿਸ ਆਫ ਰੋਟੇਸ਼ਨ ਆ ਜਿਹੜਾ ਇਹਦਾ ਸੈਂਟਰ ਚੋਂ ਪਾਸ ਕਰਦਾ ਪਿਆ। ਤੇ ਰਿੰਗ ਦਾ ਮੇਰੇ ਕੋਲ ਐਸ ਸੱਚ ਜਿਹੜਾ ਸਾਈਜ਼ ਆ, ਠੀਕ ਹੈ, ਉਹ ਆਰ ਰੇਡੀਅਸ ਆ। ਰਿੰਗ ਦਾ ਮਾਸ ਮੇਰੇ ਕੋਲ ਐਮ ਹੋ ਗਿਆ, ਜਿਹੜਾ ਇਹਦੇ ਸੈਂਟਰ ਆਫ ਮਾਸ ਵਾਲੀ ਲੋਕੇਸ਼ਨ ਤੇ ਕੰਸੈਂਟ੍ਰੇਟਿਡ ਆ। ਕਿਆ ਫਿਗਰ ਕਲੀਅਰ? Yes, sir. Yes, sir. Yes, sir. ਮਾਲੂਨ ਆਪਾਂ ਨਾਮ ਦੇ ਦਿੰਨੇ YO, Y' Z O, Z' ਜੋ ਮਰਜ਼ੀ ਲਿਖ ਦੋ। ਮਤਲਬ ਆ ਐਕਸਿਸ ਪਾਸ ਕਰਦਾ ਤੇ ਉੱਪਰਲਾ ਪਾਰਟ ਪੋਜ਼ਿਟਿਵ ਹੋ ਗਿਆ, ਥੱਲੜਾ ਪਾਰਟ ਇਹਦਾ ਨੈਗੇਟਿਵ ਹੋ ਗਿਆ, ਹਨਾ? ਇਸ ਵੇਲੇ ਆਪਾਂ ਕੋਈ ਵੀ ਐਕਸਿਸ ਕਹਿ ਦਿੱਤਾ। ਹੁਣ ਜਦੋਂ ਇਸ ਰਿੰਗ ਦਾ ਮੈਂ ਮੂਵਮੈਂਟ ਆਫ ਇਨਰਸ਼ੀਆ ਕੱਢਣਾ ਵਾ, ਠੀਕ ਹੈ, ਜਾਂ ਡਿਸਕ ਦਾ ਕੱਢਣਾ ਵਾ ਜਾਂ ਕਿਸੇ ਹੋਰ ਸ਼ੇਪ ਦਾ ਕੱਢਣਾ, ਤਿੰਨ ਸਟੈਪ ਯਾਦ ਰੱਖਿਓ ਬੇਟਾ। ਸਭ ਤੋਂ ਪਹਿਲੇ ਸਟੈਪ ਦੇ ਅੰਦਰ ਅਸੀਂ ਆਪਣੀ ਜੋ ਸ਼ੇਪ ਗਿਵਨ ਆ ਉਹਦੇ ਅਕੋਰਡਿੰਗਲੀ ਉਹਦੀ ਲੈਂਥ, ਉਹਦਾ ਏਰੀਆ ਜਾਂ ਉਹਦਾ ਮੇਰੇ ਕੋਲ ਵੋਲੀਅਮ ਗਿਵਨ ਹੋਏਗਾ। ਜਿੱਦਾਂ ਜੇ ਰਿੰਗ ਵਾ ਹਨਾ, ਰਿੰਗ ਦਾ ਜਿੰਨਾ ਮਾਸ ਹੁੰਦਾ, ਰਿੰਗ ਦਾ ਜਿੰਨਾ ਮਾਸ ਆ ਉਹ ਇਹਦੇ ਐਸ ਐਚ ਸਰਕਮਫਰੈਂਸ ਦੇ ਉੱਤੇ ਕੰਸੈਂਟ੍ਰੇਟਿਡ ਆ। ਨੋ ਮਾਸ ਵਿਲ ਬੀ ਐਕਚੁਅਲੀ ਪ੍ਰੈਜੈਂਟ ਐਟ ਦਾ ਸੈਂਟਰ। ਅਸੀਂ ਸੈਂਟਰ ਮਾਸ ਤੇ ਮੰਨਿਆ ਬਾਡੀ ਦਾ ਪੂਰਾ ਮਾਸ ਆ, ਜਦਕਿ ਐਕਚੁਅਲ ਦੇ ਅੰਦਰ ਇਹਦੇ ਸੈਂਟਰ ਦੇ ਉੱਤੇ ਕੋਈ ਮਾਸ ਹੀ ਹੈ ਨਹੀਂਗਾ। ਸੋ ਇੱਕ ਇਮੈਜਨਰੀ ਪੁਆਇੰਟ ਆ ਜਿਹੜਾ ਇਹਦਾ ਸੈਂਟਰ ਮਾਸ ਆ। ਠੀਕ ਹੈ, ਇਹਦਾ ਪੂਰਾ ਮਾਸ ਇਹਦੇ ਆ ਰਿਮ ਤੇ ਕੰਸੈਂਟ੍ਰੇਟਿਡ ਆ। ਠੀਕ ਹੈ ਜੀ, ਤੇ ਜੇ ਇਹ ਡਿਸਕ ਹੋਏਗੀ ਤੇ ਮਾਸ ਇਸ ਪੂਰੀ ਥਾਂ ਤੇ ਤੁਹਾਡੇ ਕਹਿ ਲਓ ਸਟੀਲ ਪਲੇਟ ਜਿੱਦਾਂ ਹੋ ਗਈ ਹਨਾ, ਉਹ ਡਿਸਕ ਹੋ ਗਈ, ਉਹ 'ਚ ਮਾਸ ਡਿਸਟ੍ਰੀਬਿਊਟਿਡ ਆ। ਠੀਕ ਹੈ, ਜੇ ਸੋਲਿਡ ਸਫੀਅਰ ਆ, ਸੋਲਿਡ ਸਫੀਅਰ ਦਾ ਵੋਲੀਅਮ ਆਜੂ। ਇਹਦਾ ਮਤਲਬ ਇੱਕ ਚੀਜ਼ ਆ ਜਾਏਗੀ ਕਿ ਜੇ ਮੇਰੇ ਕੋਲ ਰਿੰਗ ਵਾ ਤੇ ਰਿੰਗ ਦਾ ਮਾਸ ਉਹਦੇ ਸਰਕਮਫਰੈਂਸ ਤੇ ਆ, ਸਰਕਮਫਰੈਂਸ ਦਾ ਮਤਲਬ ਇਹਦੀ ਲੈਂਥ ਇਨਵੋਲਵਡ ਆ। ਜੇ ਮੇਰੇ ਕੋਲ ਡਿਸਕ ਵਾ, ਡਿਸਕ ਦੇ ਅੰਦਰ ਮਾਸ ਜਿਹੜਾ ਵਾ ਉਹ ਇੱਕ ਗਿਵਨ ਏਰੀਆ ਦੇ ਵਿੱਚ ਡਿਸਟ੍ਰੀਬਿਊਟਿਡ ਆ। ਜੇ ਮੇਰੇ ਕੋਲ ਸੋਲਿਡ ਸਫੀਅਰ ਆ ਤੇ ਮਾਸ ਉਹਦਾ ਗਿਵਨ ਵੋਲੀਅਮ 'ਚ ਡਿਸਟ੍ਰੀਬਿਊਟਿਡ ਆ। ਜੋ ਬਾਡੀ ਦੀ ਸ਼ੇਪ ਹੋਏਗੀ, ਸ਼ੇਪ ਦੇ ਅਕੋਰਡਿੰਗਲੀ ਤੁਸੀਂ ਉਹਦੀ ਲੈਂਥ, ਉਹਦਾ ਏਰੀਆ ਜਾਂ ਉਹਦਾ ਵੋਲੀਅਮ ਡਿਫਾਈਨ ਕਰ ਲੈਣਾ।
ठीक है, फिर असि टोटल मास नो टोटल लेंथ ना या टोटल एरिए ना या टोटल वॉल्यूम ना डिवाइड कर लेना। इहदा मतलब मैं मास पर यूनिट लेंथ, मास पर यूनिट एरिया या मास पर यूनिट वॉल्यूम वो डिफाइन कर लांगा सब तो पहले। मतलब यूनिट लेंथ दा, यूनिट एरिए दा या यूनिट वॉल्यूम दा मैं मास डिफाइन करांगा। फिर अपनी जिहड़ी शेप गिवन आ उहदा स्मॉल पार्ट लेना, स्मॉल पार्ट लैके उहदे स्मॉल पार्ट दा मास लिख लेना। ਇਹ ਮੈਂ ਤੁਹਾਨੂੰ ਇੱਕ ਸਿਮੈਟ੍ਰਿਕ ਮੈਥਡ ਦੇ ਰਿਹਾ ਜਿਹਨਾਂ ਤੁਹਾਨੂੰ ਸਟੈਪ ਦਿਮਾਗ 'ਚ ਰਹਿ ਜਾਣ ਮੇਰਾ। ਠੀਕ ਹੈ, ਫਿਰ ਅਸੀਂ ਉਹ ਸਮਾਲ ਲੈਂਥ, ਸਮਾਲ ਏਰੀਆ ਜਾਂ ਸਮਾਲ ਵੋਲੀਅਮ ਦਾ ਮਾਸ ਡਿਫਾਈਨ ਕਰ ਦੇਣਾ। ਫਿਰ ਉਹਦਾ ਸਮਾਲ ਐਲੀਮੈਂਟ ਦਾ ਮੂਵਮੈਂਟ ਆਫ ਇਨਰਸ਼ੀਆ ਡਿਫਾਈਨ ਕਰਾਂਗੇ। ਸਮਾਲ ਐਲੀਮੈਂਟ ਦਾ ਮੂਵਮੈਂਟ ਆਫ ਇਨਰਸ਼ੀਆ ਡਿਫਾਈਨ ਕਰਕੇ ਉਹਦੀ ਇੰਟੀਗ੍ਰੇਸ਼ਨ ਕਰਕੇ ਉਹਦਾ ਟੋਟਲ ਮੂਵਮੈਂਟ ਆਫ ਇਨਰਸ਼ੀਆ ਲੱਭਣਾ। ਇਹ ਚਾਰ ਸਟੈਪ ਨੇ। ਪਹਿਲੇ ਸਟੈਪ ਦੇ ਅੰਦਰ ਉਹਦੀ ਸ਼ੇਪ ਦੇ ਅਕੋਰਡਿੰਗਲੀ ਉਹਦੀ ਲੈਂਥ, ਏਰੀਆ ਜਾਂ ਵੋਲੀਅਮ ਡਿਫਾਈਨ ਕਰ ਦਾਂਗੇ। ਦੂਜੇ ਸਟੈਪ ਦੇ ਅੰਦਰ ਤੁਸੀਂ ਪਰ ਯੂਨਿਟ ਲੈਂਥ, ਪਰ ਯੂਨਿਟ ਏਰੀਆ ਜਾਂ ਪਰ ਯੂਨਿਟ ਵੋਲੀਅਮ ਉਹਦਾ ਮਾਸ ਡਿਫਾਈਨ ਕਰਾਂਗੇ। ਫਿਰ ਉਸ ਤੋਂ ਬਾਅਦ ਸਮਾਲ ਐਲੀਮੈਂਟ ਲਵਾਂਗੇ ਆਪਣੀ ਸ਼ੇਪ ਦਾ, ਉਹਦਾ ਮਾਸ ਡਿਫਾਈਨ ਕਰਾਂਗੇ। ਫਿਰ ਉਹਦਾ ਮੂਵਮੈਂਟ ਆਫ ਐਨਰਜੀਆ ਡਿਫਾਈਨ ਕਰਾਂਗੇ। ਫਿਰ ਇੰਟੀਗ੍ਰੇਟ ਕਰਕੇ ਪੂਰੀ ਬਾਡੀ ਦਾ ਕਰਾਂਗੇ। ਕਿਆ ਸਟੈਪ ਕਲੀਅਰ ਹੈ ਸਾਰੇ? ਯੈਸ ਸਰ, ਯੈਸ ਸਰ, ਯੈਸ ਸਰ, ਯੈਸ ਸਰ, ਯੈਸ ਸਰ। ਕਲੀਅਰ ਨੋ? ਠੀਕ ਹੈ, ਤਾਂ ਵੀ ਆਰ ਕੰਸੀਡਰਿੰਗ, ਲੈਟ ਅਸ ਕੰਸੀਡਰ let us consider a ring of mass m, again of mass m and of radius r. r radius di ring va jada m me kol mass hai, then therefore mass da circumference te ya, the circumference of ring sab to pehle define kar do. circumference of ring 2 pi r aaju. ਠੀਕ ਹੈ, ਇਹਦਾ ਮਤਲਬ ਐਮ ਮਾਸ ਜਿਹੜਾ ਹੈਗਾ ਰਿੰਗ ਦਾ ਇਹ 2 ਪਾਈ ਆਰ ਲੈਂਥ ਵਿੱਚ ਡਿਸਟ੍ਰੀਬਿਊਟ ਹੋਇਆ ਹੋਇਆ, ਤੇ ਦੇਅਰਫੋਰ ਮਾਸ ਪਰ ਯੂਨਿਟ ਲੈਂਥ, ਮਾਸ ਪਰ ਯੂਨਿਟ ਲੈਂਥ ਆਫ ਦਾ ਰਿੰਗ। ਠੀਕ ਹੈ, ਯੂਨਿਟ ਲੈਂਥ ਦਾ ਮਾਸ ਲੈਣਾ ਤੇ ਟੋਟਲ ਮਾਸ ਨੂੰ ਟੋਟਲ ਲੈਂਥ ਨਾਲ ਡਿਵਾਈਡ ਕਰਾ ਲਓ। ਕਲੀਅਰ ਹੈ ਸਟੈਪ? ਯੈਸ ਸਰ। ਹੁਣ ਅਸੀਂ ਕੀ ਕਹਿੰਦੇ ਪਏ, ਅਸੀਂ ਰਿੰਗ ਦਾ ਸਮਾਲ ਐਲੀਮੈਂਟ ਲੈਣਾ। ਮੰਨ ਲਓ ਅਸੀਂ ਇੱਥੇ ਇੱਕ ਰਿੰਗ ਦਾ ਸਮਾਲ ਐਲੀਮੈਂਟ ਆ ਲੈਣ ਲੱਗੇ ਆ AB। ਇਸ ਸਮਾਲ ਐਲੀਮੈਂਟ ਦੀ ਲੈਂਥ ਜਿਹੜੀ ਉਹ DX ਹੈਗੀ ਆ ਤੇ ਇਹਦਾ ਸਮਾਲ ਮਾਸ DM ਆ ਜੂ। ਸੋ ਆਪਾਂ ਇਹ ਕੰਸੀਡਰ ਕਰਨ ਲੱਗੇ, ਲੈਟ ਅਸ ਕੰਸੀਡਰ ਅ ਸਮਾਲ ਐਲੀਮੈਂਟ ਆਫ ਲੈਂਥ DX, small element of length dx of this ring, is a ring da ek small element le rahe ha. clear ho rahi gal sareyan nu? yes sir. is ring da ek small element le rahe jidi length dx ha te ida mass define karo. therefore mass of small element, ਉਹਦਾ ਸਿੰਬਲ DM ਡਿਫਾਈਨ ਕਰ ਲਓ। ਤੇ ਜੇ ਮੰਨ ਲਓ ਯੂਨਿਟ ਲੈਂਥ ਦਾ ਮਾਸ ਇੰਨਾ ਵਾ ਤੇ DX ਲੈਂਥ ਦਾ ਮਾਸ ਕਿੰਨਾ ਹੋ ਜੂ ਜੀ? ਉਹ ਨਿਆਣਿਓ ਸਰ ਨੂੰ DX ਦੇ ਨਾਲ ਮਲਟੀਪਲਾਈ ਕਰਕੇ DX ਨਾਲ ਮਲਟੀਪਲਾਈ ਕਰ ਦਾਂਗੇ, ਯਾਨੀ m / 2 pi r * DX। ਇਹ ਕਿਹਦੀ ਵੈਲਿਊ ਬਣ ਗਈ? DM ਦੀ ਆ ਗਈ ਨਾ, ਸਮਾਲ ਮਾਸ ਦੀ ਵੈਲਿਊ ਆ ਗਈ। ਸਮਾਲ ਮਾਸ ਤੋਂ ਹੁਣ ਆਪਾਂ ਪਹਿਲੋ ਐਸ ਸਮਾਲ ਮਾਸ ਦਾ ਮੂਵਮੈਂਟ ਆਫ ਇਨਰਸ਼ੀਆ ਲਿਖੀ ਕਿ ਜੇ ਇਹਨਾਂ ਐਲੀਮੈਂਟ ਰੋਟੇਟ ਕਰਦਾ ਹੋਵੇ ਆਪਣੇ ਸੈਂਟਰਲ ਐਕਸਿਸ ਦੇ ਅਬਾਊਟ ਤੇ ਇਹਦਾ ਮੂਵਮੈਂਟ ਆਫ ਇਨਰਸ਼ੀਆ ਕਿੰਨਾ? ਮੂਵਮੈਂਟ ਆਫ ਇਨਰਸ਼ੀਆ ਦਾ ਜਨਰਲ ਫਾਰਮੂਲਾ mr² ਇਹਨੀ ਆਪਣੇ ਕੋਲ ਕੀ ਆ ਜਾਏਗਾ? ਨਾਓ ਮੂਵਮੈਂਟ ਆਫ ਇਨਰਸ਼ੀਆ ਆਫ ਸਮਾਲ ਐਲੀਮੈਂਟ, ਮੂਵਮੈਂਟ ਆਫ ਇਨਰਸ਼ੀਆ ਆਫ ਸਮਾਲ ਐਲੀਮੈਂਟ, ਸਿੰਬਲ ਆਪਾਂ DI ਰੱਖ ਦਿੰਨੇ ਕਿਉਂਕਿ ਸਮਾਲ ਮੂਵਮੈਂਟ ਆਫ ਇਨਰਸ਼ੀਆ ਲੈ ਕੇ DI ਰੱਖ ਦੋ। ਕੀ ਫਾਰਮੂਲਾ ਲਿਖਾਂ ਜੀ? mr² mr² ਹੈ ਨਾ, ਤੇ mr ਬੇਟਾ ਆਪਾਂ ਸਮਾਲ ਐਲੀਮੈਂਟ ਲੈ ਰਹੇ ਤਾਂ ਉਹਦਾ ਮਾਸ ਮੇ ਕੋ DM ਆ। ਠੀਕ ਹੈ, ਤੇ ਅਸੀਂ ਜਦੋਂ ਫਾਰਮੂਲਾ ਬੋਲਦੇ I = mr² ਉਹ ਚ ਕਹਿੰਨੇ m² ਆਫ ਦਾ ਪਰਪੈਂਡੀਕੂਲਰ ਡਿਸਟੈਂਸ ਫਰੋਮ ਐਕਸਿਸ ਆਫ ਰੋਟੇਸ਼ਨ। ਹੁਣ ਆਹ ਜਿਹੜਾ ਸਮਾਲ ਐਲੀਮੈਂਟ ਆਪਾਂ ਲੈਣੇ ਪਏ ਆ, ਆਹ ਸਮਾਲ ਐਲੀਮੈਂਟ ਜਿੱਥੋਂ ਐਕਸਿਸ ਆਫ ਰੋਟੇਸ਼ਨ ਪਾਸ ਕਰਦਾ ਉਹਦੇ ਤੋਂ ਇਹ r ਡਿਸਟੈਂਸ ਤੇ ਲਾਈ ਕਰਦਾ? ਯੈਸ ਸਰ, ਯੈਸ ਸਰ। ਜਦੋਂ
वैल्यू बन गई एम आर बाय टू पाई इंटू डी एक्स। क्या इक्वेशन क्लियर है? यस सर। यस यस सर। ਜਿਹੜਾ ਸਮਾਲ ਐਲੀਮੈਂਟ ਲਿੱਤਾ ਇੱਥੇ ਵੀ ਲੈ ਸਕਦਾ ਸੀ, ਇਹ ਸਮਾਲ ਐਲੀਮੈਂਟ ਇੱਥੇ ਵੀ ਆ, ਇੱਥੇ ਵੀ ਆ, ਇੱਥੇ ਆ, ਸਾਰੇ ਦੇ ਸਾਰੇ ਸਮਾਲ ਸਮਾਲ ਐਲੀਮੈਂਟ ਹੋਊਗੇ। ਯੈਸ ਸਰ। ਯੈਸ ਸਰ। ਯੈਸ ਸਰ। ਇਹ ਮੇਰਾ ਮਾਸ ਜਿਹੜਾ ਰਿੰਗ ਦਾ ਉਹ ਯੂਨੀਫਾਰਮਲੀ ਡਿਸਟ੍ਰੀਬਿਊਟਿਡ ਆ ਤੇ ਹਰ ਸਮਾਲ ਐਲੀਮੈਂਟ ਦਾ ਮੂਮੈਂਟ ਆਫ ਇਨਰਸ਼ੀਆ ਸੇਮ ਆਂਦਾ ਜਾਊ। ਯੈਸ ਸਰ। ਯੈਸ ਸਰ। ਯੈਸ ਸਰ। ਇਹ ਦੇ ਸਾਰੇ ਯੈਸ ਸਰ ਜਿਹੜੇ ਨੇ ਜਿੰਨੇ ਵੀ ਆਪਾਂ ਰਿੰਗ ਦੇ ਐਲੀਮੈਂਟ ਬਣਾਵਾਂਗੇ ਸਾਰੇ ਕੰਟੀਨਿਊਟੀ ਚ ਆਣੇ ਆ ਬੇਟਾ। ਸਾਰੇ ਪਾਰਟ ਇੱਕ ਦੂਜੇ ਨਾਲ ਜੁੜੇ, ਪਾਰਟੀ ਇੱਕ ਦੂਜੇ ਨਾਲ ਜੁੜੇ ਆ। ਇਸ ਲਈ ਜੇ ਇੱਕ ਸਮਾਲ ਪਾਰਟ ਦਾ ਮੂਵਮੈਂਟ ਆਫ ਇਨਰਸ਼ੀਆ ਅਸੀਂ ਕੈਲਕੂਲੇਟ ਕਰ ਲਿਆ ਤੇ ਹੁਣ ਪੂਰੀ ਰਿੰਗ ਦਾ ਕੱਢਣਾ ਹੋਵੇ ਇਹਨੂੰ ਕਰੋ ਇੰਟੀਗ੍ਰੇਟ। ਇੰਟੀਗ੍ਰੇਟ ਕਰਨ ਲੱਗੇ ਆਪਾਂ ਜਿਹੜਾ ਇੱਥੇ ਲੈਂਥ ਦੇ ਉੱਤੇ ਲਿਮਿਟ ਆ, ਹਨਾ, ਇੱਥੇ ਸਮਝਿਓ ਗੱਲ ਧਿਆਨ ਨਾਲ। ਤੋ ਕੈਲਕੂਲੇਟ ਟੋਟਲ ਮੂਵਮੈਂਟ ਆਫ ਇਨਰਸ਼ੀਆ, ठीक है, टू कैलकुलेट टोटल मोमेंट ऑफ इनर्शिया ऑफ सर्कुलर रिंग इंटीग्रेट इक्वेशन वन विद लिमिट। इस इक्वेशन नो इंटीग्रेट कर दो लिमिट्स लगा के। क्लियर है? यस सर। देयरफॉर एक पासे इंटीग्रेशन आ गई डी आई जी और दूजे पासे इंटीग्रेशन आ गई एम आर बाय टू पाई इनटू डीएक्स दी। हुण लगाओ लिमिट, इधर लिमिट जिहड़ी मोमेंट ऑफ इनर्शिया ते लगनी आ, इधर लिमिट लेंथ ते लगनी आ। आपां मिनिमम लेंथ किन्नी लै सकदे? डीएक्स जी मैं कहना जी जीरो। जे असीं जीरो लेंथ ही जीरो लै लईए ते इहदा मोमेंट ऑफ इनर्शिया भी किन्ना? जीरो। जीरो ते मैं जे मैं इधरो एस सच आ लिमिट जीरो कंसीडर करा पूरी रिंग ही ले जांगे। Yes, sir. मैं कंप्लीट रिंग चुक लवा तो कंप्लीट रिंग मेरी 2 पाई आर लेंथ दी होगी। Yes, sir. Yes, sir. इदा मतलब जेडी लिमिट होएगी इदी लिमिट इधरो dx दी लिमिट जेडी आ ओ 0 तो लेके 2 पाई आर आ गई। तो जे कंप्लीट लेंथ ले ली ते मोमेंट ऑफ इनर्शिया दी मैक्सिमम वैल्यू नु आपा आई सिंबल दे देने। क्या आ स्टेप क्लियर सारेयां नु? Yes, sir. Yes, sir. Yes, sir. चल ਹੁਣ ਜੇ ਇਹਨੂੰ ਕੰਟੀਨਿਊ ਕਰੀਏ ਐਮ ਪੂਰਾ ਮਾਸ ਤੇ ਰੇਡੀਅਸ ਇਹਦਾ ਫਿਕਸ ਹੈ 2 ਬਾਈ ਨਮੈਰੀਕਲ ਕਨਸਟੈਂਟ ਬਾਹਰ ਆ ਗਿਆ। ਇਹਦਾ ਮਤਲਬ ਆਪਣੇ ਕੋਲ ਨੈਕਸਟ ਸਟੈਪ ਦੇ ਅੰਦਰ ਜੇ ਚਲੀ ਗਈ ਇਧਰੋਂ ਇਹਦੀ ਇੰਟੀਗ੍ਰੇਸ਼ਨ ਜੇ ਨਹੀਂ ਕੋਈ ਇੱਥੇ ਟਰਮ ਲਿਖੀ ਤੇ 1 ਮਾਰ 1 ਦੀ ਇੰਟੀਗ੍ਰੇਸ਼ਨ ਕੀ ਆ ਜੂ? ਆਈ ਕੀ ਆ ਜੂਗੀ ਸਰ? ਇਹਦੀ ਇੰਟੀਗ ਜੇ ਇਧਰ ਕੱਲਾ dx ਹੁੰਦਾ ਅਸੀਂ ਕਹਿੰਦੇ ਨੇ 1 ਦੀ ਇੰਟੀਗ੍ਰੇਸ਼ਨ x ਆ ਗਈ dw ਆ ਤੇ ਇੱਥੇ 1 ਦੀ ਇੰਟੀਗ੍ਰੇਸ਼ਨ w ਆ ਗਈ। ਇਹਦੇ ਜੇ ਇੱਥੇ di ਆ ਤੇ ਇੱਥੇ 1 ਦੀ ਇੰਟੀਗ੍ਰੇਸ਼ਨ i ਆ ਜੂ। ਯੈਸ ਸਰ। ਯੈਸ ਸਰ। ਫਿਰ ਕਰੀਏ ਤੇ i -0 ਸੋਲਵ ਕਰਕੇ ਯਾਨੀ ਆ ਸਾਈਡ ਸੋਲਵ ਕਰਕੇ i ਆ ਗਿਆ। ਇਧਰੋਂ ਚਲੀਏ ਤੇ ਆਪਣੇ ਕੋਲ mr / 2 pi ਬਾਹਰ ਆ ਜਾਣਾ। ਠੀਕ ਹੈ, ਇੰਟੀਗ੍ਰੇਸ਼ਨ ਮੇਰੇ ਕੋਲ 0 ਤੋਂ 2 pi r ਕੱਲੇ dx ਦੀ ਰਹਿ ਗਈ। ਯੈਸ ਸਰ। ਯੈਸ ਸਰ। ਨਹੀਂ ਕੁਝ ਲੱਗਿਆ ਤੇ ਇਹਦੇ ਨਾਲ 1 ਹੈਗਾ, 1 ਦੀ ਇੰਟੀਗ੍ਰੇਸ਼ਨ ਕਰੂੰਗਾ ਤੇ x ਆਏਗੀ। ਇਹਦਾ ਮਤਲਬ ਅਗਲਾ ਸਟੈਪ ਸਾਡਾ ਆ ਬਣ ਜਾਣਾ mr / 2 pi ਇਨਟੂ x ਲਿਮਿਟ ਇਹਦੀ 0 ਤੋਂ 2 pi r। ਅਵਰਾਜ ਜੀ, ਅਭਿਜੀਤ ਜੀ, ਆ ਕਲੀਅਰ ਹੋ ਜੋ ਕਰਦਾ ਪਿਆ? ਯੈਸ ਸਰ। ਕਿਆ ਕੋਈ ਬੱਚਾ ਹੈ ਜਿਹਨੂੰ ਇਹਨਾਂ ਵਿੱਚੋਂ ਕਿਸੇ ਸਟੈਪ ਦਾ ਡਾਊਟ ਹੈਗਾ ਇੰਟੀਗ੍ਰੇਸ਼ਨ ਵਾਲੇ ਪਾਰਟ ਦਾ ਖਾਸ ਕਰਕੇ? No, sir. No, sir. No, sir.
ਇਸ ਨੂੰ ਕੰਟੀਨਿਊ ਕਰ ਰਿਹਾ ਜੀ ਹੁਣ ਇੱਥੇ x ਦੀ ਥਾਂ ਤੇ ਇਹਦੀ ਲਿਮਿਟ ਪੁੱਟ ਅਪ ਕਰ ਲਓ ਠੀਕ ਹੈ ਜੀ x ਦੀ ਥਾਂ ਤੇ ਇੱਕ ਵਾਰੀ ਅਪਰ ਲਿਮਿਟ 2 ਪਾਈ ਆਰ ਮਾਈਨਸ 0 ਮੀਨ 2 ਪਾਈ ਆਰ ਥੇਰਫੋਰ ਇਸ ਨੂੰ ਸੋਲਵ ਕਰੀਏ ਇਹਨੂੰ ਸੋਲਵ ਕਰੀਏ ਤੇ ਤੁਹਾਡੇ ਕੋਲ i ਦੀ ਵੈਲਿਊ ਬਣ ਗਈ m r 2 ਪਾਈ ਇਨਟੂ 2 ਪਾਈ r ਮਾਈਨਸ 0 ਠੀਕ ਹੈ ਇਹਨੂੰ ਆਪਾਂ ਲਿਖ ਲਈਏ ਤਾਂ ਆਪਣੇ ਕੋਲ ਟਰਮ ਆ ਗਈ m r 2 ਪਾਈ ਆਰ ਓਵਰ ਆ ਗਿਆ ਜੀ 2 ਪਾਈ ਤੇ 2 ਪਾਈ ਕੈਨਸਲ ਹੋ ਕੇ ਤੇ ਥੇਰਫੋਰ ਸਾਡੇ ਕੋਲ ਬਾਡੀ ਦਾ ਮੂਵਮੈਂਟ ਆਫ ਇਨਰਸ਼ੀਆ ਉਹਦੀ ਵੈਲਿਊ ਬਣ ਗਈ m r ਸਕੁਅਰ ਠੀਕ ਹੈ ਜੇ ਅੱਗੇ ਨਹੀਂ ਕੋਈ ਨੰਬਰ ਆਇਆ ਤੇ ਮਤਲਬ 1 ਹੈਗਾ ਵਾ ਇਹ ਮਤਲਬ ਜਿਹੜਾ ਸੈਂਟਰਲ ਐਕਸਿਸ ਦੇ ਅਬਾਊਟ ਰਿੰਗ ਦਾ ਮੂਵਮੈਂਟ ਆਫ ਇਨਰਸ਼ੀਆ ਵਾ ਉਹ 1 m r ਸਕੁਅਰ ਆਇਆ ਬੇਟਾ ਇਨੀ ਗੱਲ ਕਲੀਅਰ ਆ ਯੈਸ ਸਰ ਯੈਸ ਸਰ ਯੈਸ ਸਰ ਇੱਕ ਵਾਰੀ ਇੱਕ ਸਟੈਪ ਸਾਰੇ ਨੂੰ ਨਿਗਾਹ ਮਾਰੋ ਜੇ ਲੱਗ ਰਿਹਾ ਕਿ ਕੋਈ ਸਟੈਪ ਡਾਊਟਫੁਲ ਹੈਗਾ ਨਹੀਂ ਕਲੀਅਰ ਤਾਂ ਜ਼ਰੂਰ ਇੱਕ ਵਾਰੀ ਦੱਸੋ ਜੇ ਨਾ ਕਲੀਅਰ ਫਿਰ ਆਪਾਂ ਇਹਦੇ ਅੱਗੇ ਕੇਸਿਸ ਦੀ ਗੱਲ ਸ਼ੁਰੂ ਕਰਾਂਗੇ ਸਰ ਹਾਂਜੀ ਸਰ ਜੇ ਇਹ ਜਗ੍ਹਾ ਤੇ ਡਿਸਕੋ ਵਿੱਚ ਫਿਰ ਉਹਦਾ ਜਿਹੜਾ ਲਿਮਿਟ ਜ਼ਰੂਰ ਆਵਾਂਗੇ ਅਪਰ ਲਿਮਿਟ ਜ਼ਰੂਰੀ ਪਾਈਐਸ ਕੇ ਵਿੱਚ ਹੋਊਗੀ ਹਾਂ ਬਿਲਕੁਲ ਬੇਟਾ ਉੱਤੇ ਲਿਮਿਟ ਚੇਂਜ ਹੋਏਗੀ ਠੀਕ ਹੈ ਨਾ ਜਦੋਂ ਨੈਕਸਟ ਟਾਪਿਕ ਕਰਾਂਗੇ ਉਹ ਡਿਸਕ ਵਾਲਾ ਹੀ ਆਣਾ ਆਪਣਾ ਠੀਕ ਹੈ ਓਕੇ ਸਰ ਇਹਦੇ ਵਿੱਚ ਇੱਕ ਵਾਰੀ ਨਿਗਾਹ ਮਾਰੋ ਜੇ ਲੱਗ ਰਿਹਾ ਕੋਈ ਸਟੈਪ ਕਿਸੇ ਨੂੰ ਨਹੀਂ ਕਲੀਅਰ ਤੇ ਬੋਲੋ ਠੀਕ ਹੈ ਜੇ ਇੰਨਾ ਕਲੀਅਰ ਆ ਤਾਂ ਮੈਂ ਕੰਪਲੀਟ ਕਰਾਂਗੇ ਕਲੀਅਰ ਹੈ ਸਰ ਕਲੀਅਰ ਹੈ ਸਰ ਜਿਹੜੇ ਬਿਲਕੁਲ ਸਾਇਲੈਂਟ ਵਾਲੇ ਬੱਚੇ ਆ ਕਿਆ ਉਹਨਾਂ ਨੂੰ ਕਲੀਅਰ ਹੈ ਇੰਦਰ ਜਸਮੀਨ ਜਸਮੀਤ ਕ੍ਰਿਤਿਕਾ ਯੈਸ ਸਰ ਕੀਰਤੀ ਮਨਰੂਪ ਮੁਸਕਾਨ ਨਮਨ ਸੇਠ ਜੀ ਕਿਆ ਕਲੀਅਰ ਆਰਟੀਕਲ ਸਾਰਿਆਂ ਨੂੰ ਯੈਸ ਸਰ ਯੈਸ ਸਰ ਚਲ ਕਰਾਂ ਕੰਟੀਨਿਊ If axis of rotation lies perpendicular to plane of ring and is along the tangent to the ring jada axis of rotation na wo ring de tangent de along lie karega aur tangent keda jada plane de perpendicular matlab je aa meri ring ba main apne hath nu aisa jeda ring ban ke chalna theek hai is ring de center de about mainu moment of inertia pata va ਤੇ ਨਵਾਂ ਐਕਸਿਸ ਇੱਥੋਂ ਪਾਸ ਕਰਦਾ ਪਿਆ ਜਿਹੜਾ ਪਹਿਲੇ ਐਕਸਿਸ ਦੇ ਪੈਰਲਲ ਆ ਪਰ ਆ ਪਹਿਲਾ ਵੀ ਪਲੇਨ ਦੇ ਪਰਪੈਂਡੀਕੂਲਰ ਆ ਤੇ ਜਿਹੜਾ ਨਵਾਂ ਐਕਸਿਸ ਆ ਉਹ ਵੀ ਪਲੇਨ ਦੇ ਪਰਪੈਂਡੀਕੂਲਰ ਆ ਕਿ ਇੰਨੀ ਗੱਲ ਸਮਝ ਲੱਗੀ ਯੈਸ ਇਹਦਾ ਮਤਲਬ ਫਿਗਰ ਵਾਈਜ਼ ਚੱਲੀਏ ਤੇ ਆਪਣੇ ਕੋਲ ਆ ਜਾਏਗਾ ਕਿ ਆਪਣੀ ਰਿੰਗ ਦਾ ਆ ਸੈਂਟਰਲ ਐਕਸਿਸ ਦੇ ਅਬਾਊਟ ਸਾਨੂੰ ਮੂਵਮੈਂਟ ਆਫ ਇਨਰਸ਼ੀਆ ਪਹਿਲਾਂ ਤੋਂ ਪਤਾ ਵਾ ਠੀਕ ਹੈ ਤੇ ਨਵਾਂ ਐਕਸਿਸ ਜਿਹੜਾ ਵਾ ਮੇਰੇ ਕੋਲ ਉਹ ਇਸ ਥਾਂ ਤੋਂ ਪਾਸ ਕਰਦਾ ਪਿਆ ਇਹਦਾ ਮਤਲਬ ਸੇਮ ਵਰਡ ਨਾਲ ਡਿਫਾਈਨ ਕਰ ਲਓ ਏ ਬੀ ਆ ਗਿਆ ਤੇ ਆ ਸੀ ਡੀ ਆ ਗਿਆ ਤੇ ਜੇ ਮੈਂ ਆਈ ਸੀ ਡੀ ਡਿਫਾਈਨ ਕਰਨਾ ਹੈਨਾ ਤੇ ਕਹਿੰਦਾ ਜੀ ਵੀ ਯੂਜ਼ ਦਾ ਥਿਓਰਮ ਆਫ ਪੈਰਲਲ ਐਕਸਿਸ ਠੀਕ ਹੈ ਇਹਦੇ ਲਈ ਆਪਾਂ ਕੀ ਡਿਫਾਈਨ ਕਰਾਂਗੇ ਅਕੋਰਡਿੰਗ ਟੂ ਥਿਓਰਮ ਆਫ ਪੈਰਲਲ ਐਕਸਿਸ ਅਕੋਰਡਿੰਗ ਟੂ ਥਿਓਰਮ ਆਫ ਪੈਰਲਲ ਐਕਸਿਸ ਇਸ ਥਿਓਰਮ ਦੇ ਅਕੋਰਡਿੰਗਲੀ ਆਪਣੀ ਕੰਡੀਸ਼ਨ ਕੀ ਸੀਗੀ ਆਈ ਸੀ ਡੀ ਦੀ ਵੈਲਿਊ ਨਵੇਂ ਐਕਸਿਸ ਦੇ ਅਬਾਊਟ ਮੂਵਮੈਂਟ ਆਫ ਇਨਰਸ਼ੀਆ ਦੀ ਵੈਲਿਊ ओरिजिनल दे अबाउट कितना प्लस होल मास ऑफ द कहना जी रिंग इनटू स्क्वायर ऑफ डिस्टेंस बिटवीन द टू रिंग ते जेड़ा स्क्वायर ऑफ डिस्टेंस है क्योंकि टेंजेंट इदे एज तो पास करदा पया इसलिए डिस्टेंस बिटवीन द टू एक्सिस जेड़ा मेरे कोल आर रेडियस दे बराबर ही आ जाएगा और आई ए बी दी वैल्यू हुनी ड्राइव कीती आ बट आई ए बी दी वैल्यू एम आर स्क्वायर ਠੀਕ ਹੈ ਤੇ ਥੇਰਫੋਰ ਨਵੇਂ ਐਕਸਿਸ ਦੇ ਅਬਾਊਟ ਜਿਹੜਾ ਮੂਵਮੈਂਟ ਆਫ ਇਨਰਸ਼ੀਆ ਹੋਏਗਾ ਉਹ ਮੇਰਾ ਬਣ ਜਾਣਾ ਐਮ ਆਰ ਸਕੁਅਰ ਪਲੱਸ ਐਮ ਆਰ ਸਕੁਅਰ
यानी 2 टाइम mr स्क्वायर इनना मोमेंट ऑफ इनर्शिया मेरे को होएगा नवे एक्सिस दे अबाउट जेड़ा कि ओरिजिनल दे पैरेलल आ ते दोनों ही एक्सिस जेड़े ने वो गिवन प्लेन दे परपेंडिकुलर आ क्या ए केस क्लियर आ यस सर यस सर चलो दूसरा केस इला ले रहे जी डायमीटर वाला ठीक है इफ एक्सिस ऑफ रोटेशन if axis of rotation lies along the diameter of a ring along the diameter of the ring aur mainu pata keda va jehda plane de perpendicular wala theek hai then keda ji apply ya sidha ohi symbol lene then according to theorem of ਹੁਣ ਇੱਥੇ ਜੋ ਲੱਗਣਾ ਉਹ ਪਰਪੈਂਡੀਕੂਲਰ ਐਕਸਿਸ ਆ ਕਿਉਂ ਬੇਟਾ ਆਪਣੇ ਕੋਲ ਆ ਕੰਡੀਸ਼ਨ ਆ ਗਈ ਕਿ ਆ ਰਿੰਗ ਦਾ ਡਾਇਆਮੀਟਰ ਜਿਹੜੇ ਨੇ ਹਨਾ ਇਹ ਦੋਨੋਂ ਦੇ ਦੋਨੋਂ ਇੱਕ ਦੂਜੇ ਦੇ ਤਾਂ ਪਰਪੈਂਡੀਕੂਲਰ ਹੈਗੇ ਹੀ ਆ ਪਰ ਇਹ ਦੋਨੋਂ ਡਾਇਆਮੀਟਰ ਇੱਕ ਪਲੇਨ ਚ ਲਾਈ ਕਰਦੇ ਪਏ ਇਹ ਮੰਨ ਲਓ ਐਕਸ ਵਾਈ ਪਲੇਨ ਚ ਦੋਨੋਂ ਡਾਇਆਮੀਟਰ ਆ ਏ ਬੀ ਵਾਲਾ ਵੀ ਇਹਦਾ ਲਿਖਦੇ ਨੇ ਇਹਨੂੰ ਐਕਸ ਓ ਐਕਸ ਡੈਸ਼ ਠੀਕ ਹੈ ਦੂਜੇ ਨੂੰ ਲਿਖਦੇ ਨੇ ਵਾਈ ਓ ਵਾਈ ਡੈਸ਼ ठीक है तो जेड़ा मेनू पता मूवमेंट ऑफ इनर्शिया वो मेरा हैगा जेड ओ जेड डैश इनमें जेड वाला मूवमेंट ऑफ इनर्शिया मेनू पता वा ते एक्स वाला या वाई वाला मैं लभना वा ठीक है और एक्स और वाई एक प्लेन च जेड़ा मेनू पता वो प्लेन दे परपेंडिकुलर आ इनी गल समझ लगी यस सर यस सर यस सर जेड़ा मेनू पता ते जेड़ा मैं लभना ए दोनों एक दूजे दे परपेंडिकुलर आ ते जे परपेंडिकुलर ते वी कैन यूज द थ्योरम ऑफ परपेंडिकुलर एक्सिस ਉਦੇ ਅਕੋਰਡਿੰਗਲੀ ਆਪਾਂ ਡਿਫਾਈਨ ਹੀ ਕਰਾਂਗੇ ਜੇ ਆਈ ਜ਼ੈਡ ਲਿਖ ਦਵਾਂ ਠੀਕ ਹੈ ਆਈ ਜ਼ੈਡ ਇਕੁਅਲ ਟੂ ਆਈ ਐਕਸ ਪਲੱਸ ਆਈ ਵਾਈ ਠੀਕ ਹੈ ਬਟ ਆਈ ਐਕਸ ਔਰ ਆਈ ਵਾਈ ਦੋਨੋਂ ਡਾਇਆਮੀਟਰ ਨੇ ਤੇ ਬਾਡੀ ਸਿਮੈਟ੍ਰੀਕਲ ਸ਼ੇਪ ਦੀ ਹੈ ਇਸ ਲਈ ਕਿਸੇ ਵੀ ਡਾਇਆਮੀਟਰ ਦੇ ਅਬਾਊਟ ਮੂਮੈਂਟ ਆਫ ਇਨਰਸ਼ੀਆ ਸੇਮ ਆ ਆਪਾਂ ਇੱਥੇ ਡਿਫਾਈਨ ਕਰ ਦਈਏ ਹੇਅਰ ਆਈ ਐਕਸ ਇਕੁਅਲ ਟੂ ਆਈ ਵਾਈ ਇਕੁਅਲ ਟੂ ਆਈ ਡੀ ਇਹਨੂੰ ਆਪਾਂ ਆਈ ਡੀ ਡਿਫਾਈਨ ਕਰ ਲਈਏ ਤੇ ਦੇਅਰ ਫੋਰ ਔਰ ਇਸੇ ਵੇਲੇ ਆਈ ਜ਼ੈਡ ਵੀ ਡਿਫਾਈਨ ਕਰ ਲਓ ਆਈ ਜ਼ੈਡ ਹੈਗਾ origignal axis ਹੈਨਾ ਜਿਹੜਾ ਕਿ ਸੈਂਟਰ ਚੋਂ ਪਾਸ ਕਰਦਾ ਪਿਆ ਤੇ ਪਲੇਨ ਦੇ ਪਰਪੈਂਡੀਕੂਲਰ ਆ ਤੇ ਇਹਦੇ ਅਬਾਊਟ ਮੂਮੈਂਟ ਆਫ ਇਨਰਸ਼ੀਆ mr² ਇਹਦਾ ਮਤਲਬ ਜੇ ਨਵਾਂ ਹੁਣ ਆਪਾਂ ਲੱਭਣਾ ਵਾ ਤੇ ਆਪਣੇ ਕੋਲ ਕੰਡੀਸ਼ਨ ਆ ਗਈ mr² equal to id id ਯਾਨੀ equal to ਆ ਗਿਆ 2id therefore diameter de about the body the movement of inertia half mr square ਆ ਗਿਆ ਆ ਕਲੀਅਰ ਆ yes sir yes sir ਦੋਨੋਂ ਕੇਸਿਸ ਕਲੀਅਰ ਆ ਜੀ yes sir yes sir ਥਰਡ ਕੇਸ ਲੈ ਰਹੇ ਆ ਜੀ ਥਰਡ ਹੈਗਾ ਆਪਣੇ ਕੋਲ if axis of rotation lies along the tangent axis of rotation fit tangent de along lie karda pya theek hai but tangent plane ch lie karda pya if axis of rotation lies along tangent which lies in the plane of ring matlab eda ਕਹਿੰਦਾ ਜੀ ਜੇ ਮੰਨ ਲਓ ਆ ਮੇਰੇ ਕੋਲ ਐਸ ਐਚ ਮੈਂ ਰਿੰਗ ਰੱਖ ਕੇ ਚੱਲਾਂ ਆ ਰਿੰਗ ਹੀ ਬਾਰ ਬਾਰ ਲਾਣੀ ਪੈਂਦੀ ਹਾਂਜੀ ਜੇ ਮੈਂ ਇਸ ਰਿੰਗ ਦਾ ਮੂਮੈਂਟ ਆਫ ਇਨਰਸ਼ੀਆ ਜਿਹੜਾ ਵਾ ਠੀਕ ਹੈ ਆ ਮੈਂ ਕੈਲਕੂਲੇਟ ਕਰਨਾ ਹੁਣ ਪੁੱਤ ਆਪਾਂ ਇਹ ਕਿਹਾ ਕਿ ਆ ਰਿੰਗ ਇਸ ਪਲੇਨ ਚ ਪਈ ਆ ਤੇ ਜੇ ਰਿੰਗ ਮੇਰੀ ਇਸ ਪਲੇਨ ਚ ਪਈ ਆ ਜਦੋਂ ਰਿੰਗ ਮੇਰੀ ਇੱਥੇ ਪਲੇਨ ਚ ਪਈ ਆ ਹਨਾ ਤੇ ਇਹਦਾ ਟੈਂਜੈਂਟ ਜਿਹੜਾ ਵਾ ਉਹ ਆ ਪਰਪੈਂਡੀਕੂਲਰ ਵਾਲਾ ਨਹੀਂ ਲੈ ਰਹੇ ਟੈਂਜੈਂਟ ਵੀ ਆ ਫਿੰਗਰ ਨੂੰ ਮੈਂ ਮੰਨਾਂ ਕਿ ਇਹ ਉਹਦਾ ਟੈਂਜੈਂਟ ਆ ਤੇ ਟੈਂਜੈਂਟ ਵੀ ਉਸੇ ਪਲੇਨ ਚ ਲਾਈ ਕਰਦਾ ਪਿਆ ਜਿਹੜੇ ਪਲੇਨ ਚ ਡਾਇਆਮੀਟਰ ਲਾਈ ਕਰਦਾ ਪਿਆ ਹੁਣ ਆ ਡਾਇਆਮੀਟਰ x ਐਕਸਿਸ ਵਾਲਾ ਤੇ ਆ ਟੈਂਜੈਂਟ x ਐਕਸਿਸ ਦੇ ਅਲੋਂਗ ਇਹ ਦੋਨੋਂ ਦੇ ਦੋਨੋਂ ਜਿਹੜੇ ਨੇ ਡਾਇਆਮੀਟਰ ਵੀ ਤੇ ਟੈਂਜੈਂਟ ਵੀ ਇਹ ਦੋਨੋਂ ਇੱਕ ਦੂਜੇ ਦੇ ਕੀ ਨੇ ਪੈਰਲਲ ਤੇ ਫਿਰ ਜਿਵੇਂ ਇਹਦੇ ਅਬਾਊਟ ਲੱਭਣਾ ਹੋਵੇ ਤੇ ਡਾਇਆਮੀਟਰ ਦੇ ਅਬਾਊਟ ਆਲਰੇਡੀ ਮੈਨੂੰ ਪਤਾ ਹੋਵੇ ਤੇ ਇਹਦਾ ਮਤਲਬ ਨਵਾਂ ਐਕਸਿਸ ਡਾਇਆਮੀਟਰ ਦੇ ਜੇ ਪੈਰਲਲ ਆ ਤੁਸੀਂ ਥਿਓਰਮ ਆ ਪੈਰਲਲ ਐਕਸਿਸ ਲਾ ਸਕਦੇ ਯੈਸ ਯੈਸ ਸਰ ਜੇ ਮੈਂ ਇਸ ਮੂਮੈਂਟ ਤੇ ਆ ਚੀਜ਼ ਕੈਲਕੂਲੇਟ ਕਰੀਏ ਤੇ ਆਪਾਂ ਡਿਫਾਈਨ ਇਦਾਂ ਕਰ ਦਿੰਦੇ ਕਿ ਆ ਡਾਇਆਮੀਟਰ ਹੋ ਗਿਆ
ਇਹਦੇ ਅਬਾਊਟ ਮੈਨੂੰ ਮੂਵਮੈਂਟ ਆਫ ਇਨਰਸ਼ੀਆ ਉਹਦਾ ਪਤਾ ਵਾ ਠੀਕ ਹੈ ਤੇ ਆਹ ਟੈਂਜੈਂਟ ਹੋ ਗਿਆ ਜਿਹੜਾ ਇਨ ਦਾ ਪਲੇਨ ਲਾਈ ਕਰਦਾ ਪਿਆ ਠੀਕ ਹੈ ਜਿਹਨੂੰ ਆਪਾਂ ਕੁਛ ਨਾਮ ਸੀ ਡੀ ਦੇ ਦਿੰਦੇ ਤੇ ਇਹਦੇ ਵੱਲ ਜੇ ਮੈਂ ਸੀ ਡੀ ਦੇ ਅਬਾਊਟ ਮੂਵਮੈਂਟ ਆਫ ਇਨਰਸ਼ੀਆ ਕੱਢਣਾ ਵਾ ਔਰ ਸੀ ਡੀ ਐਕਸਿਸ ਇਸ ਡਾਇਆਮੀਟਰ ਦੇ ਪੈਰਲਲ ਆ ਤੇ ਦੇਅਰ ਵੀ ਕੈਨ ਯੂਜ਼ ਦਾ ਥਿਅਰਮ ਆਫ ਪੈਰਲਲ ਐਕਸਿਸ ਤੇ ਇਹਨਾਂ ਦੋਨਾਂ ਦੇ ਵਿਚਲਾ ਜਿਹੜਾ ਪਰਪੈਂਡੀਕੁਲਰ ਡਿਸਟੈਂਸ ਆ ਉਹ ਮੇਰੇ ਕੋਲ ਆਰ ਦੇ ਬਰਾਬਰ ਹੀ ਆ ਇਹਦਾ ਮਤਲਬ ਅਕੋਰਡਿੰਗ ਟੂ ਥਿਅਰਮ ਆਫ ਪੈਰਲਲ ਐਕਸਿਸ ਜੇ ਮੈਂ ਥਿਅਰਮ ਆਫ ਪੈਰਲਲ ਐਕਸਿਸ ਲਗਾਵਾਂ ਤੇ ਉਹਦੇ ਅਕੋਰਡਿੰਗਲੀ ਆਈ ਸੀ ਡੀ ਈਕੁਅਲ ਟੂ ਆਈ ਐਕਸ ਡੈਸ਼ ਠੀਕ ਹੈ ਕੁਛ ਨਾਮ ਦੇ ਦੋ ਆਈ ਐਕਸ ਪਲੱਸ ਆ ਜਾਏਗਾ ਠੀਕ ਹੈ ਕਿਆ ਕਿਆ ਸੀ ਆਪਾਂ ਜਦੋਂ ਥਿਅਰਮ ਆਫ ਪੈਰਲਲ ਐਕਸਿਸ ਦਾ ਓਰੀਜਨਲ ਦੇ ਅਬਾਊਟ ਕਿੰਨਾ ਪਲੱਸ ਹੋਲ ਮਾਸ ਇੰਟੂ ਸਕੇਅਰ ਆਫ ਡਿਸਟੈਂਸ ਬਿਟਵੀਨ ਦ ਟੂ ਹੋਲ ਮਾਸ ਐਮ ਆ ਗਿਆ ਇੰਟੂ ਸਕੇਅਰ ਆਫ ਡਿਸਟੈਂਸ ਆਰ ਸਕੇਅਰ ਆ ਗਿਆ ਕਿਆ ਇੰਨੀ ਗੱਲ ਕਲੀਅਰ ਤੇ ਡਾਇਆਮੀਟਰ ਦੇ ਅਬਾਊਟ ਆਲਰੇਡੀ ਆਪਾਂ ਕੱਢਿਆ ਹੋਇਆ ਹਾਫ ਐਮ ਆਰ ਸਕੇਅਰ ਆ ਦੇਅਰਫੋਰ ਜੇ ਆਈ ਸੀ ਡੀ ਕੱਢਣਾ ਮੈਂ ਦੇਅਰਫੋਰ ਜੇ ਮੈਂ ਆਈ ਸੀ ਡੀ ਕੱਢਣਾ ਤੇ ਆਈ ਸੀ ਡੀ ਦੀ ਵੈਲਿਊ ਹਾਫ ਐਮ ਆਰ ਸਕੇਅਰ ਆ ਗਈ ਪਲੱਸ ਐਮ ਆਰ ਸਕੇਅਰ ਆ ਗਿਆ ਇਹਦੇ ਮਤਲਬ ਨਵਾਂ ਮੂਵਮੈਂਟ ਆਫ ਇਨਰਸ਼ੀਆ 3/2 ਐਮ ਆਰ ਸਕੇਅਰ ਆ ਜੋ ਯੈਸ ਸਰ ਇਹਦਾ ਮਤਲਬ ਇਹ ਹੋਇਆ ਕਿ ਜੇ ਮੈਂ ਐਸ ਸੱਚ ਇੱਥੋਂ ਗੱਲ ਕਰਾਂ ਆਹ ਟੈਂਜੈਂਟ ਸੀਗਾ ਜਿਹੜਾ ਪਲੇਨ ਦੇ ਪਰਪੈਂਡੀਕੁਲਰ ਇਹਦੇ ਅਬਾਊਟ ਜੇ ਰਿੰਗ ਰੋਟੇਟ ਕਰਨੀ ਹੈ ਤਾਂ 2 ਐਮ ਆਰ ਸਕੇਅਰ ਮੂਵਮੈਂਟ ਆਫ ਇਨਰਸ਼ੀਆ ਚਾਹੀਦਾ ਪਰ ਜੇ ਮੈਂ ਡਾਇਆਮੀਟਰ ਦੇ ਪੈਰਲਲ ਇੱਕ ਐਕਸਿਸ ਰੱਖ ਕੇ ਠੀਕ ਹੈ ਜੀ ਉਹਦੇ ਅਬਾਊਟ ਰਿੰਗ ਰੋਟੇਟ ਕਰਨੀ ਆ ਤੇ ਡਾਇਆਮੀਟਰ ਮੈਨੂੰ ਮੂਵਮੈਂਟ ਆਫ ਇਨਰਸ਼ੀਆ 1.5 ਐਮ ਆਰ ਸਕੇਅਰ ਚਾਹੀਦਾ ਇਹਦਾ ਮਤਲਬ ਐਕਸਿਸ ਆਫ ਰੋਟੇਸ਼ਨ ਬਾਡੀ 'ਚ ਕਿੱਥੇ ਲਾਈ ਕਰਦਾ ਪਿਆ ਠੀਕ ਹੈ ਉਹਦੇ ਅਕੋਰਡਿੰਗਲੀ ਤੁਹਾਡੀ ਗਿਵਨ ਸ਼ੇਪ ਦਾ ਮੂਵਮੈਂਟ ਆਫ ਇਨਰਸ਼ੀਆ ਆਏਗਾ ਕਿਆ ਇੰਨੀ ਗੱਲ ਕਲੀਅਰ ਆ ਯੈਸ ਸਰ ਯੈਸ ਸਰ ਯੈਸ ਸਰ